On behalf of Science City, I, Dr. B.S. Pala, I warmly welcome you all to this webinar as a part of a Biodiversity Day celebration. United Nations has proclaimed May 22nd as International Day for Biological Diversity to increase awareness on biodiversity issues. This year, the theme is We Are the Part of the Solution. Biodiversity provides natural-based solutions to various sustainable development challenges like climate change, health issues, food and water security, and sustainable livelihood. Today, we have with us Professor Harjinder Singh Rose, is former pro-chancellor from Guru Kashi University, Talwandi Sabo, for expert lecture. Now I request Director Sahab, Dr. Rajesh Grover, to say a few words on this occasion. Good afternoon, everybody. Sat Sri Akal and Namaskar. And tussi jis tarah sare jante ho ki 22nd May assi har saal International Biodiversity Day manaunde hain. Aur is wari da jehda International Biodiversity Day hai oh 22nd May jis tarah Dr. Bhattan ne dassya ki har ek saal ek theme ditta janda hai aur we are part of the solutions. This is the theme for this year. और असी इस बारी सोचे कि असी सीरीज ऑफ वेबिनार्स ऑर्गेनाइज करिए इस करके असी इस बारी इंटरनेशनल जरा बायोडाइवर्सिटी डे की थान से असी बायोडाइवर्सिटी वीक मना रहे हैं और यह जरा आज का जरा वेबिनार है फर्स्ट ऑफ द सीरीज है और मैनू बड़ी खुशी हो रही है कि साडे नाल अज प्रोफेसर एच एस रोज जेडे प्रो चांसलर गुरु काशी यूनिवर्सिटी तलवंडी साबो साडे नाल जुड़े हुए हैं और जिस तरह तुम जानते हो कि जरा अज का जो टॉपिक दिता है वह है डायवर्सिटी इन बटरफ्लाइज एंड मोथ्स जिस तरह तुम जानते हो कि जो बटरफ्लाइज ने साडे वास्ते उड़ते हुए फुल ने किन्ने ही तरह के सानूं देखदे हैं किन्ने ही कलर की बटरफ्लाइज साडे सामने असीं देखण नूं मिलदियां ने इस तरह का साडे एनवायरमेंट पक्षों भी एक बायो इंडिकेटर का काम करदियां ने और क्योंकि असीं इह देखिया कि इन्हां दा जिहड़ा बिहेवियर है उहदे उत्ते जिहड़ा साडे एनवायरमेंट दा चाहे उह टैंपरेचर है ह्यूमिडिटी है रेनफॉल है उह सारिआं दा इंपैक्ट इह साडे बटरफ्लाइज उत्ते देखण नूं मिलदा हैगा सो दैट्स वाई वी कॉल इट एज फ्लाइंग फ्लावर्स ऑल्सो और जिहड़ा कि ब्यूटी नूं डिस्प्ले करदे हैगे ने और इन्हां दी अपनी इक एसथेटिक वैल्यू हैगी है और नाल ही नाल है जिहड़े साडे ਜਿਹੜੇ ਜਿੰਨੇ ਵੀ ਸਾਡੇ ਬਟਰਫਲਾਈਜ਼ ਹੈਗੇ ਨੇ ਇਨਵਾਇਰਮੈਂਟ ਦੇ ਪੱਖੋਂ ਇੱਕ ਇੰਡੀਕੇਟਰ ਦਾ ਕੰਮ ਕਰਦੀ ਹੈ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਕਿੰਨਾ ਹੀ ਆਉਣ ਵਕਤ ਜਿਹੜਾ ਟਾਈਮ ਹੈਗਾ ਉਹਦੇ ਵਿੱਚ ਕਿੰਨਾ ਇੰਡਸਟਰੀਅਲ ਅਤੇ ਆਟੋਮੋਬਾਈਲ ਦਾ ਪੋਲਿਊਸ਼ਨ ਵੱਧ ਰਿਹਾ ਹੈਗਾ ਸੋ ਜ਼ਰੂਰਤ ਹੈ ਕਿ ਅਸੀਂ ਵੱਧ ਤੋਂ ਵੱਧ ਜਿਹੜੇ ਹੈਗੇ ਨੇ ਫੁੱਲਾਂ ਵਾਲੇ ਜਿਹੜੇ ਪੌਦੇ ਆ ਉਹ ਲਾਈਏ ਤਾਂ ਕਿ ਜਿਹੜਾ ਨੈਕਟਰ ਜਿਹੜਾ ਪ੍ਰੋਡਿਊਸ ਹੁੰਦਾ ਹੈ ਇਹ ਜਿਹੜੇ ਫੁੱਲਾਂ ਦੇ ਉੱਤੋਂ ਦੀ ਉਹ ਜਿਹੜਾ ਇਹ ਸਾਡੇ ਬਟਰਫਲਾਈਜ਼ ਨੂੰ ਮਿਲ ਸਕੇ ਔਰ ਤਾਂ ਕਿ ਅਸੀਂ ਇੱਕ ਬਟਰਫਲਾਈ ਫਰੈਂਡਲੀ ਇਨਵਾਇਰਮੈਂਟ ਕੰਜ਼ਰਵ ਕਰ ਸਕੀਏ ਔਰ ਵੱਧ ਤੋਂ ਵੱਧ ਬਾਇਓਡਾਇਵਰਸਿਟੀ ਸਾਨੂੰ ਦੇਖਣ ਲਈ ਮਿਲੇ ਅਤੇ ਔਰ ਇਹਦੇ ਨਾਲ ਇਹ ਵੀ ਬਹੁਤ ਜ਼ਰੂਰੀ ਹੈ ਕਿ ਅਸੀਂ ਘੱਟ ਤੋਂ ਘੱਟ ਜਿਹੜੀ ਹੈਗੀ ਹੈ ਕੈਮੀਕਲ ਇਨਸੈਕਟੀਸਾਈਡ ਜਾਂ ਪੈਸਟੀਸਾਈਡ ਦੀ ਵਰਤੋਂ ਲਿਆਈਏ ਤਾਂ ਕਿ ਅਸੀਂ ਇਸ ਬਾਇਓਡਾਇਵਰਸਿਟੀ ਨੂੰ ਨਿਖਰਦਾ ਹੋਇਆ ਇਸ ਡਾਇਵਰਸਿਟੀ ਨੂੰ ਅਸੀਂ ਪ੍ਰਿਜ਼ਰਵ ਕਰ ਸਕੀਏ ਕੰਜ਼ਰਵ ਕਰ ਸਕੀਏ ਇਹ ਸਾਰੀ ਚੀਜ਼ਾਂ ਦੇ ਹੀ ਸਾਡੇ ਨਾਲ ਅੱਜ ਗੱਲਬਾਤ ਕਰਨ ਦੇ ਲਈ ਸਾਨੂੰ ਬਹੁਤ ਕੁਛ ਇਹਦੇ ਉੱਤੇ ਚਾਨਣਾ ਪਾਉਣ ਲਈ ਸਾਡੇ ਨਾਲ ਪ੍ਰੋਫੈਸਰ ਐਚ ਐਸ ਰੋਜ਼ ਸਾਡੇ ਨਾਲ ਜੁੜੇ ਹੋਏ ਹੈ ਮੈਂ ਵੈਲਕਮ ਕਰਦਾ ਜੀ ਆਇਆਂ ਆਖਦਾ ਡਾਕਟਰ ਰੋਜ਼ ਨੂੰ ਔਰ ਤੁਹਾਨੂੰ ਬੜੇ ਹੀ ਕਲਰਫੁੱਲ ਸਲਾਈਡਸ ਦੇ ਨਾਲ ਬਹੁਤ ਹੀ ਚੰਗੇ ਸਪੀਕਰ ਹੈ ਬਹੁਤ ਹੀ ਐਕਸੀਲੈਂਟ ਵੰਡਰਫੁੱਲ ਟਾਕਸ ਹੁੰਦੀਆਂ ਨੇ ਇਹਨਾਂ ਨੂੰ ਜਦੋਂ ਵੀ ਸੁਣਨ ਦਾ ਮੌਕਾ ਮਿਲਿਆ ਹੈਗਾ ਸੋ ਤੁਸੀਂ ਆਈ ਰੀਅਲੀ ਹੋਪ ਐਂਡ ਆਈ ਐਮ ਸ਼ੋਰ ਰਾਦਰ ਕਿ ਤੁਸੀਂ ਇਹਨਾਂ ਦੀ ਟਾਕ ਨੂੰ ਬਹੁਤ ਇੰਜੋਏ ਕਰੋਗੇ ਉਹਨਾਂ ਦੀ ਜਿਹੜੀ ਪਾਵਰ ਪੁਆਇੰਟ ਸਲਾਈਡਸ ਤੋਂ ਤੁਹਾਨੂੰ ਬਾਕੀ ਇਸ ਤਰ੍ਹਾਂ ਤੁਹਾਨੂੰ ਦੇਖਣ ਨੂੰ ਮਿਲੇਗਾ ਕਿ ਕਿੰਨੀ ਕਲੈਕਸ਼ਨ ਉਹਨਾਂ ਨੇ ਕੀਤੀ ਹੋਈ ਹੈ ਔਰ ਮੈਂ ਇੱਕ ਵਾਰੀ ਸਾਰਿਆਂ ਦਾ ਇੱਥੇ ਤਹਿ ਦਿਲੋਂ ਜਿੰਨੇ ਵੀ ਸਾਡੇ ਪਾਰਟਿਸਪੈਂਟਸ ਔਨ ਬੋਰਡ ਹੈ ਸਾਡੇ ਨਾਲ ਜੁੜੇ ਹੋਏ ਹੈ ਮੈਂ ਤੁਹਾਡਾ ਸਾਰਿਆਂ ਦਾ ਵੈਲਕਮ ਕਰਦਾ ਹਾਂ ਤੁਹਾਨੂੰ ਜੀ ਆਇਆਂ ਆਖਦਾ ਓਵਰ ਟੂ ਡਾਕਟਰ ਰੋਜ਼ ਪਲੀਜ਼ ਥੈਂਕ ਯੂ starting I'm just giving the brief introduction of Professor Rose. Professor Harjinder Singh Rose, more than 50 years of research and 30 years of teaching experience, he has published more than 200 research papers in reputed journals and books on various species of butterflies.
He was awarded with leading scientist in entomology in year 2012 by International Biographical Center, Cambridge. Environmentalist of the Year Award in 2003 by National Environmental Sciences Academy, Delhi. Nature Conservator Award 2001 by Nature Conservator India in recognition of his contribution in the field of insect taxonomy and diversity. Academy's Gold Medal in 2001 by Indian Academy of Environmental Sciences, Haridwar, awarded Indian Zoologist of 20th Century Gold Medal in 2000 by the Zoological Society of India. This is the brief profile. So now his topic of presentation is diversity in butterflies and moths and their role in ecosystem. Now I request Professor Rose, please start the presentation. Good afternoon, everybody. Am I audible to all? No, sir, you're audible. Very, very much audible. Yeah, I think I should, looking at the audience present here, most of them, they are the students. So I will, you see, speak both in English, Punjabi and Hindi. So at the outset, I would like to thank Dr. Neelam Jairus, Director General, and Director Dr. Grover for inviting me to speak on this International Day for Biological Diversity. I'm also thankful to Dr. Palla, who has been in touch with me for the last 3-4 days, so that there could be proper connection between me and the and the organizers. Now, as far as you see, my topic is concerned, I have to speak on the diversity of butterfly and moths and their role in the ecosystem. Agar apa simple language de vich gal karni hove ke biodiversity ek badi ajkal pichle 20 saal to ek badi common jehdi hagi hai term hai jinu apa ghar ghar de vich use karde hage hai. Biological diversity jehdi term si eh pehla 1980 de vich Thomas Lovejoy ne introduce kiti si. Biological diversity to fir biodiversity jehdi sigi oh Dr. Rosen ਉਹਨੇ ਇਹਨੂੰ ਮਤਲਬ ਇਨਸਟੈਡ ਆਫ ਬਾਇਓਲੋਜੀਕਲ ਡਾਇਵਰਸਿਟੀ ਹੀ ਯੂ ਸੀ ਕੰਟਰੈਕਟਡ ਇਟ ਟੂ ਬਾਇਓਡਾਇਵਰਸਿਟੀ ਸੋ ਇਹਨੂੰ ਜ਼ਿਆਦਾ ਬਾਇਓਡਾਇਵਰਸਿਟੀ ਨੂੰ ਮਸ਼ਹੂਰ ਕਰਨ ਵਾਸਤੇ ਇਹਦੀ ਯੂਸੇਜ ਦਾ ਇਹਦਾ ਜਿਹੜਾ ਕੰਮਕਾਰ ਹੈਗਾ ਆ ਉਹਦੇ ਵਾਸਤੇ ਡਾਕਟਰ ਵਿਲਸਨ ਜਿਹੜਾ ਹੈਗਾ ਉਹਨੇ ਆਪਣੀ ਕਿਤਾਬ ਪਹਿਲੀ ਛਾਪੀ ਸੀ ਬਾਇਓਡਾਇਵਰਸਿਟੀ ਤੇ ਉਹਦੇ ਵਿੱਚ ਉਹਨੂੰ ਬੜਾ ਪ੍ਰਮੋਟ ਕੀਤਾ ਕਿ ਐਸ ਟੂ ਹਾਊ ਇੰਪੋਰਟੈਂਟ ਦੀ ਬਾਇਓਡਾਇਵਰਸਿਟੀ ਇਜ਼ So biodiversity in simple terms, right from jo bhi cheez living hai, right from microorganism to you see mammals, anything from the blade of grass to the mammals, koi bhi living cheez hai, that is any entity, that is biodiversity. So otherwise, jekar enu apa technically bahut kehna hove, te biodiversity, that is species variation, genetic composition of the species, ecology and ecological variations. ਸੋ ਜਿਹੜੀ ਮੇਰੀ ਪਹਿਲੀ ਸਲਾਈਡ ਹੈ ਜੇਕਰ ਤੁਸੀਂ ਦੇਖੋ ਜਿਸ ਤਰ੍ਹਾਂ ਪਹਿਲਾਂ ਡਾਕਟਰ ਭੱਲਾ ਡਾਕਟਰ ਗਰੋਵਰ ਨੇ ਗੱਲ ਕੀਤੀ ਆ ਕਿ ਜਿਹੜਾ ਹਰ ਇੱਕ ਸਾਲ ਜਦੋਂ ਆਪਾਂ ਬਾਇਓਡਾਇਵਰਸਿਟੀ ਡੇ ਮਨਾਉਂਦੇ ਹੈਗੇ ਆ ਤੇ ਉਹਦੇ ਵਾਸਤੇ ਇੱਕ ਆਪਾਂ ਥੀਮ ਚੁਣਦੇ ਹੈਗੇ ਆ ਥੀਮ ਸਲੋਗਨ ਚੁਣਦੇ ਹੈਗਾ ਜਿਹੜਾ 2020 ਦਾ ਸਲੋਗਨ ਸੀਗਾ ਆਵਰ ਸੋਲੂਸ਼ਨਸ ਆਰ ਇਨ ਨੇਚਰ ਉਹਦੇ ਵਿੱਚ ਇਹ ਸਮਝ ਆਉਂਦੀ ਹੈਗੀ ਆ ਕਿ ਨੇਚਰ ਪਲੇਜ਼ ਏ ਸਿਗਨੀਫੀਕੈਂਟ ਰੋਲ ਤੇ ਜਿਹੜਾ ਹੁਣ ਦਾ ਰੋਲ ਹੈਗਾ ਆਪਣੇ 2021 ਦਾ ਸਲੋਗਨ ਹੈਗਾ ਵੀ ਆਰ ਪਾਰਟ ਆਫ ਦੀ ਸੋਲੂਸ਼ਨ ਕਿ ਆਪਾਂ ਨੇਚਰ ਨੂੰ ਕਿੰਨਾ ਡਿਸਟੋਰਟ ਕੀਤਾ ਤੇ ਆਪਾਂ ਨੇਚਰ ਨੂੰ ਕਿੰਨਾ ਕੁ ਠੀਕ ਰੱਖਣ ਦੇ ਵਿੱਚ ਕੋਸ਼ਿਸ਼ ਕਰਦੇ ਹੈਗੇ ਹਾਂ ਸੋ ਜਿਹੜਾ ਬਾਇਓਡਾਇਵਰਸਿਟੀ ਡੇ ਹੈਗਾ ਇਹ ਕੋਈ 1993 ਤੋਂ ਬਾਅਦ ਆਪਣੇ ਸੈਲੀਬ੍ਰੇਟ ਕਰਨਾ ਸ਼ੁਰੂ ਹੋਇਆ ਇਹਦਾ ਮੇਨ ਪਰਪਜ਼ ਇਹ ਹੀ ਆ ਕਿ ਜਿੱਦਾਂ ਆਪਾਂ ਹੋਰ ਕੋਈ ਬਰਥਡੇ ਆ ਕੋਈ ਅਰਥ ਡੇ ਆ ਕੋਈ ਪੋਲਿਊਸ਼ਨ ਡੇ ਆ ਸਾਰਾ ਜਿਹੜਾ ਇਹਦਾ ਮਤਲਬ ਹੈ ਕਿ ਉੱਥੇ ਆਪਾਂ ਇੰਪੋਰਟੈਂਸ ਆਫ ਬਾਇਓਡਾਇਵਰਸਿਟੀ ਡਿਸਕਸ ਕਰਨੀ ਆ ਜਿੰਨੇ ਵੀ ਬਾਇਓਲੋਜੀਕਲ ਰਿਸੋਰਸਿਸ ਹੈਗੇ ਆ ਉਹਨਾਂ ਦੇ ਬਾਰੇ ਗੱਲ ਕਰਨੀ ਹੈਗੀ ਆ ਕਿਉਂਕਿ ਜਿਹੜੀ ਬਾਇਓਡਾਇਵਰਸਿਟੀ ਹੈਗੀ ਆ ਉਹ ਇੱਕ ਬਹੁਤ ਇਨਵਾਇਰਮੈਂਟ ਦਾ ਬਹੁਤ ਵੱਡਾ ਪਾਰਟ ਆ ਤੇ ਜਿੰਨੀ ਵੀ ਬਾਇਓਡਾਇਵਰਸਿਟੀ ਹੈਗੀ ਆ ਰਾਈਟ ਫਰੋਮ ਸੀ ਮਾਈਕਰੋ ਆਰਗੈਨਿਜ਼ਮਸ ਟੂ ਮੈਮਲਸ ਉਹ ਸਾਰੀ ਜਿਹੜੀ ਹੈਗੀ ਆ ਉਹ ਦੈਟ ਇਜ਼ ਪਾਰਟ ਆਫ ਅਵਰ ਪਲੈਨਟ ਜਿੰਨੇ ਵੀ ਈਕੋਸਿਸਟਮ ਹੈਗੇ ਆ ਵੈਦਰ ਇਟ ਇਜ਼ ਮੈਰੀਨ ਈਕੋਸਿਸਟਮ ਗਰਾਸਲੈਂਡ ਈਕੋਸਿਸਟਮ ਵਾਟਰ ਈਕੋਸਿਸਟਮ
जिन्ने भी इकोसिस्टम हैगे आ अल्टीमेटली दे मेक अप अवर प्लैनेट। सो जिहड़े अपने सोल्यूशनज हैगे आ ਉਹ ਆਪਾਂ ਦੇਖਣਾ ਕਿ ਵੀ ਇਹ ਕਿਉਂ ਆਪਾਂ ਔਰ ਕਿੱਥੇ ਗਲਤੀ ਕਰ ਬੈਠੇ ਕਿ ਜਿਹੜੀ ਨੇਚਰ ਹੈਗੀ ਆ ਉਹਦੇ ਨਾਲ ਆਪਣਾ ਕਨਫਲਿਕਟ ਹੋ ਗਿਆ। ਜਿਹੜੀ ਦੂਸਰੀ ਸਲਾਈਡ ਹੈਗੀ ਆ ਉਹ ਹੈਗੀ ਆ ਕਿ ਭਈ ਸੀਬੀਡੀ ਜਿਹੜੀ ਇਹਦੇ ਵਿੱਚ ਸਲੋਗਨ ਆ ਉਹਦੇ ਵਿੱਚ ਆਪਣੇ ਟੌਪਿਕ ਦੇ ਲੋੜ ਕੀ ਪਈ ਕਿ ਆਪਾਂ ਨੂੰ ਨੇਚਰ ਦੇ ਬਾਰੇ ਇੰਨਾ ਸੋਚਣਾ ਪੈ ਰਿਹਾ ਔਰ ਆਪਾਂ ਨੂੰ ਇਹ ਟੌਪਿਕ ਚੁਣਨਾ ਪੈ ਰਿਹਾ ਕਿ ਵੀ ਆਰ ਪਾਰਟ ਆਫ ਦੀ ਸੋਲਿਊਸ਼ਨ। ਕਿਉਂਕਿ ਜਿਹੜੀ ਹਿਊਮਨ ਸਪੀਸੀਜ਼ ਹੈਗੀ ਆ ਉਹਨਾਂ ਨੇ ਜਿਹੜੀ ਹਿਊਮਨ ਸਪੀਸੀਜ਼ ਹੈਗੀ ਆ ਉਹਦੇ ਸੋਚਣ ਦੀ ਲੋੜ ਤਾਂ ਪਈ ਹੈਗੀ ਆ ਬਿਕੋਜ਼ ਦੇਅਰ ਇਜ਼ ਅਨਪ੍ਰੈਸੀਡੈਂਟ ਲਾਸ ਆਫ ਸਪੀਸੀਜ਼ ਫਾਰ ਦੀ ਲਾਸਟ ਫਿਊ ਡੇਕੇਡਸ। ਮਤਲਬ ਜਿੰਨੀਆਂ ਵੀ ਸਪੀਸੀਜ਼ ਐਕਸਟਿੰਕਟ ਹੋ ਰਹੀਆਂ ਆ, ਜਿੰਨਾ ਵੀ ਲਾਸ ਹੋ ਰਿਹਾ ਹੈਗਾ, ਸਾਨੂੰ ਉਹ ਨੇਚਰ ਮਜਬੂਰ ਕਰਦੀ ਆ ਕਿ ਕਿਤੇ ਨਾ ਕਿਤੇ ਮੈਨ ਜਿਹੜਾ ਹੈਗਾ ਉਹ ਨੇਚਰ ਨੂੰ ਐਕਸਪਲਾਇਟ ਕਰ ਰਿਹਾ। ਐਕਸਪਲਾਇਟ ਕਿਉਂ ਕਰ ਰਿਹਾ? ਬਿਕੋਜ਼ ਆਫ ਦੀ ਹਿਊਮਨ ਪਾਪੂਲੇਸ਼ਨ। ਜਿੰਨੀ ਹਿਊਮਨ ਪਾਪੂਲੇਸ਼ਨ ਵੱਧਦੀ ਆ ਓਨੀਆਂ ਉਹਦੀਆਂ ਨੀਡਸ ਵੱਧਦੀਆਂ। ਉਹ ਨੀਡਸ ਕਿੱਥੋਂ ਪੂਰੀਆਂ ਹੁੰਦੀਆਂ ਹੈਗੀਆਂ? ਉਹ ਨੀਡਸ ਆਪਾਂ ਕਈ ਜਿਹੜੇ ਨੈਚੁਰਲ ਰਿਸੋਰਸ ਹੈਗੇ ਆ ਉਹਨਾਂ ਦੇ ਉੱਤੇ ਡਿਪੈਂਡ ਕਰਦੇ ਆ। ਸੋ ਜਿੰਨੀ ਜਿੰਨੀ ਆਪਣੀ ਡਿਮਾਂਡ ਵਧੀ ਜਾਂਦੀ ਆ ਓਨਾ ਓਨਾ ਹੀ ਆਪਣਾ ਜਿਹੜਾ ਆਪਣੇ ਧਰਤੀ ਆ ਜਾਂ ਕਹਿ ਲਓ ਪਲੈਨਟ ਅਰਥ ਹੈ ਉਹਦੇ ਉੱਤੇ ਬੋਝ ਬਣੀ ਜਾਂਦਾ ਹੈਗਾ। ਵੀ ਡਿਪੈਂਡ ਫਾਰ ਹੈਲਥ ਇਸ਼ੂ। ਹੈਲਥ ਇਸ਼ੂ ਦਾ ਤੁਸੀਂ ਕਹਿ ਲਓ ਕਿ ਜਿੰਨੇ ਤੁਹਾਡੇ ਹਰਬਲ ਗਾਰਡਨ ਹੈਗੇ ਆ ਆਪਣੀਆਂ ਦਵਾਈਆਂ ਉੱਥੋਂ ਬਣਨੀਆਂ, ਫੂਡ ਹੈਗਾ ਆਪਣਾ ਉੱਥੋਂ ਆਉਣਾ, ਵਾਟਰ ਸਿਕਿਉਰਿਟੀ ਆਪਾਂ ਨੂੰ ਚਾਹੀਦੀ ਆ। ਅਲਟੀਮੇਟਲੀ ਜਿਹੜਾ ਇੱਕ ਨਵਾਂ ਲਫਜ਼ ਹੈਗਾ ਆਪਣੇ ਸਵਾਮੀਨਾਥਨ ਨੇ ਸ਼ਾਇਦ ਕੁਆਇਨ ਕੀਤਾ ਸੀਗਾ, ਸਸਟੇਨੇਬਲ ਡਿਵੈਲਪਮੈਂਟ। ਸਸਟੇਨੇਬਲ ਡਿਵੈਲਪਮੈਂਟ ਇੱਕ ਐਸਾ ਲਫਜ਼ ਹੈਗਾ ਕਿ ਵੀ ਆਪਾਂ ਸਾਰੇ ਚਾਹੁੰਦੇ ਹਾਂ ਕਿ ਉੱਦਾਂ ਦੀ ਗਰੋਥ ਹੋਵੇ ਜਿਹੜੀ ਗਰੋਥ ਵੀ ਹੋਵੇ ਤੇ ਸਿਸਟਮ ਜਿਹੜਾ ਇਕੋ ਸਿਸਟਮ ਆ ਉਹ ਵੀ ਠੀਕ ਰਹੇ ਤੇ ਆਪਣੀ ਲਾਈਵਲੀਹੁੱਡ ਜਿਹੜੀ ਆ ਉਹ ਵੀ ਚੱਲਦੀ ਰਹੇ। ਤੇ ਜਿਹੜਾ ਮਤਲਬ ਸਵਾਲ ਹੈਗਾ ਕਿ ਕੀ ਬਾਇਓਡਾਇਵਰਸਿਟੀ ਇੰਨੀ ਇੰਪੋਰਟੈਂਟ ਹੈ ਕਿ ਇਟ ਇਜ਼ ਰਿਸਪੋਂਸੀਬਲ ਫਾਰ ਸਸਟੇਨੇਬਲ ਡਿਵੈਲਪਮੈਂਟ, ਇਹ ਆਪਾਂ ਜਿਹੜਾ ਹੈਗਾ ਇਹਦੇ ਬਾਰੇ ਥੋੜ੍ਹੀ ਗੱਲਬਾਤ ਕਰਾਂਗੇ। ਸੋ ਅਲਟੀਮੇਟਲੀ ਜਿਹੜੀ ਗਲੋਬਲ ਵਾਰਮਿੰਗ ਹੈਗੀ ਆ ਇਹ ਇੱਕ ਰੀਸੈਂਟ ਇਸ਼ੂ ਬਣ ਕੇ ਆਇਆ, ਕਿਉਂਕਿ ਜਦੋਂ ਵੀ ਕੋਈ ਮਾੜਾ ਮੋਟਾ ਮੀਂਹ ਪੁੱਠਾ ਸਿੱਧਾ ਪੈਂਦਾ ਆਪਾਂ ਕਹਿ ਦਿੰਦੇ ਹਾਂ ਗਲੋਬਲ ਵਾਰਮਿੰਗ ਆ। ਇਹਦੇ ਉੱਤੇ ਵੀ ਦੋ ਸਕੂਲ ਆਫ ਥੋਟ ਹੈਗੇ ਆ ਕਿ ਇੱਕ ਤਾਂ ਕਹਿੰਦੇ ਆ ਕਿ ਗਲੋਬਲ ਵਾਰਮਿੰਗ ਲੌਂਗ ਟਰਮ ਚੇਂਜਸ ਜਿਹੜੀਆਂ ਹੁੰਦੀਆਂ ਹੀ ਰਹਿੰਦੀਆਂ, ਜਿੱਦਾਂ ਆਪਾਂ ਕਈ ਵਾਰੀ ਦੇਖਦੇ ਹਾਂ ਕਿ ਆਹ ਹੁਣ ਮਈ ਦੇ ਵਿੱਚ ਕੱਲ੍ਹ ਦਾ ਦਿਨ ਬੜਾ ਠੰਡਾ ਸੀ, ਇਹ 100 ਸਾਲ ਬਾਅਦ ਆਇਆ। ਦੀਜ਼ ਆਰ ਲੌਂਗ ਟਰਮ ਯੂਸੀ ਕਲਾਈਮੈਟਿਕ ਚੇਂਜਸ। ਤੇ ਕੀ ਆਪਾਂ ਇਹਨਾਂ ਨੂੰ ਕਲਾਈਮੇਟ ਚੇਂਜ ਦੇ ਨਾਲ ਰਿਲੇਟ ਕਰਾਂਗੇ? ਕਈ ਹੈਗੇ ਸ਼ਾਰਟ ਟਾਈਮ ਕਲਾਈਮੇਟ ਚੇਂਜਸ। ਤੇ ਜਦੋਂ ਤੁਸੀਂ ਇਹ ਸਾਰੀਆਂ ਚੀਜ਼ਾਂ ਚੇਂਜਸ ਦੇਖ ਰਹੇ ਹਾਂ, ਆਪਾਂ ਸਸਟੇਨੇਬਲ ਡਿਵੈਲਪਮੈਂਟ ਵੀ ਚਾਹੁੰਦੇ ਹਾਂ, ਆਪਾਂ ਆਪਣੀ ਬਾਇਓਡਾਇਵਰਸਿਟੀ ਵੀ ਬਚਾਉਣਾ ਚਾਹੁੰਦੇ ਹਾਂ, ਆਪਾਂ ਆਪਣੀਆਂ ਲੋੜਾਂ ਵੀ ਪੂਰੀਆਂ ਕਰਨੀਆਂ ਚਾਹੁੰਦੇ ਹਾਂ, ਆਪਾਂ ਨੇਚਰ ਨੂੰ ਵੀ ਠੀਕ ਰੱਖਣਾ ਚਾਹੁੰਦੇ ਹਾਂ, ਤੇ ਉਸ ਵੇਲੇ ਦੇਖ ਰਹੇ ਦੇ ਵਿੱਚ ਇੱਕ ਓਵਰਆਲ ਚਾਰ ਚੀਜ਼ਾਂ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਵਰਲਡ ਦੇ ਵਿੱਚ ਕਿੰਨੀਆਂ ਸਪੀਸੀਜ਼ ਹੈਗੀਆਂ ਤੇ ਇੰਡੀਆ ਦੇ ਵਿੱਚ ਕਿੰਨੀਆਂ। ਸੋ ਜਿਹੜਾ ਮੇਰਾ ਟੌਪਿਕ ਹੈਗਾ ਦੈਟ ਇਜ਼ ਲੈਪੀਡੋਪਟਰਾ ਮੌਥ ਐਂਡ ਬਟਰਫਲਾਈਜ਼। ਜੇਕਰ ਤੁਸੀਂ ਇਹ ਸਲਾਈਡ ਦੇ ਉੱਤੇ ਦੇਖੋਗੇ ਤਾਂ ਬਟਰਫਲਾਈਜ਼ ਜਿਹੜੀਆਂ ਹੈਗੀਆਂ 7.34% ਆ, ਮੌਥ ਜਿਹੜੇ ਹੈਗੇ ਆ 6.39% ਆ। ਬਹੁਤ ਸਾਰੇ ਜਿਹੜੇ ਸਟੂਡੈਂਟ ਮੈਂ ਦੇਖ ਰਿਹਾ ਉਹ ਜ਼ਿਆਦਾ ਕਰਕੇ ਹੈਗੇ ਆ, ਪਰ ਜੇਕਰ ਇਹ ਕੋਈ ਰਿਸਰਚਰ ਇਸ ਫਿਗਰ ਨੂੰ ਦੇਖੇਗਾ ਤੇ ਉਹ ਮੰਨੇਗਾ ਨਹੀਂ, ਕਿਉਂਕਿ ਬਟਰਫਲਾਈਜ਼ ਦਾ ਨੰਬਰ ਘੱਟ ਆ। ਮੌਸ ਸਿਰਫ ਆਪਣੇ ਇੰਡੀਆ ਦੇ ਵਿੱਚ 10,000 ਸਪੀਸੀਜ਼ ਆਪਾਂ ਡਿਸਕ੍ਰਾਈਬ ਕਰ ਸਕੇ ਹਾਂ, ਜਦਕਿ ਦੇਰ ਆਰ ਯੂਸੀ ਥਾਊਜ਼ੈਂਡ ਆਫ ਸਪੀਸੀਜ਼ ਆਫ ਦੀ ਮੌਸ ਵਿਚ ਆਰ ਯੈਟ ਟੂ ਬੀ ਸਟੱਡੀਡ। ਸੋ ਇਨ ਦੈਟ ਕੇਸ ਬਟਰਫਲਾਈਜ਼ ਦੀਆਂ ਤੁਸੀਂ ਪੁੱਛ ਸਕਦੇ ਹਾਂ ਵੀ ਉਹ ਆਪਾਂ ਕਿਉਂ ਕਰ ਲਈਆਂ ਬਟਰਫਲਾਈਜ਼, ਕਿਉਂਕਿ ਇਹ ਬੜੀਆਂ ਫੈਸੀਨੇਟਿੰਗ ਹੁੰਦੀਆਂ। ਸੋ ਹਰ ਇੱਕ ਬੰਦਾ ਸੋਚਦਾ ਹੈ ਕਿ ਵੀ ਮੈਂ ਉਹਨਾਂ ਨੂੰ ਸਟੱਡੀ ਕਰਾਂ, ਮੌਸ ਦੀ ਘੱਟ ਕੀਤੀ ਆ। ਸੋ ਜੇਕਰ ਤੁਸੀਂ ਓਵਰਆਲ ਦੇਖੋ ਐਨੀਮਲ ਪਲਾਂਟਸ ਦਾ ਨੰਬਰ ਆਫ ਐਨੀਮਲਸ ਇਜ਼ ਮਚ ਮੋਰ ਐਸ ਕੰਪੇਅਰ ਟੂ ਦੀ ਪਲਾਂਟਸ। ਜੇਕਰ ਦੈਨ ਯੂ ਟਾਕ ਅਬਾਊਟ ਦੀ ਐਨੀਮਲਸ, ਆਰਥਰੋਪੋਡਸ, ਆਰਥਰੋਪੋਡਸ ਹੈਗੇ ਆ ਜਿਹੜੇ ਜੁਆਇੰਟਡ ਲੈਗਸ ਹੈਗੇ ਆ, ਜਿਹਨਾਂ ਦੇ ਵਿੱਚ ਇਨਸੈਕਟਸ ਵਗੈਰਾ ਆਉਂਦੇ ਹੈਗੇ ਆ, ਕ੍ਰਸਟੇਸ਼ੀਆ ਆਉਂਦਾ, ਸਪਾਈਡਰਸ ਆਉਂਦੀਆਂ। ਜੇਕਰ ਇਕੱਲੇ ਤੁਸੀਂ ਆਰਥਰੋਪੋਡਸ ਦੇਖੋ ਤੇ ਇਨਸੈਕਟਸ ਜਿਹੜੇ ਹੈਗੇ ਆ ਉਹ 75% ਇਨਸੈਕਟਸ ਹੀ ਆ। ਸੋ ਜੇਕਰ ਆਪਾਂ ਇਹ ਕਹੀਏ ਕਿ ਧਰਤੀ ਦੇ ਉੱਤੇ ਇਨਸੈਕਟ ਜ਼ਿਆਦਾ ਆ, ਬਾਕੀ ਚੀਜ਼ਾਂ ਬਹੁਤ ਘੱਟ ਆ, ਇਹਦੇ ਵਿੱਚ ਕੋਈ ਗਲਤ ਚੀਜ਼ ਨਹੀਂ ਹੋਏਗੀ। ਸੋ ਜਿਹੜੇ ਆਪਣਾ ਟੌਪਿਕ ਹੈਗਾ ਆ ਕਿ ਵੀ ਆਪਣਾ ਸੋਲਿਊਸ਼ਨ ਕੀ ਆਪਾਂ ਲੱਭ ਸਕਦੇ ਹਾਂ ਕਿ ਵੀ ਜਿਹੜੇ ਫੈਕਟਰਸ, ਹਾਊ ਦੀ ਸੋਲਿਊਸ਼ਨਸ ਦੇ ਆਰ ਦੇਅਰ ਵਿਦ ਅਸ। ਉਹ ਸੋਲਿਊਸ਼ਨ ਦੇ ਵਿੱਚ ਇਹ ਹੈਗਾ ਕਿ ਵੀ ਜਿਹੜੇ ਇਨਸੈਕਟਸ ਹੈਗੇ ਆ ਉਹ ਬੇਸਿਕਲੀ ਬਹੁਤ ਵੱਡਾ ਜਿਹੜਾ ਹੈਗਾ ਇੱਕ ਜਨੈਟਿਕ ਪੂਲ ਆ, ਬਹੁਤ ਸਾਰਾ ਉਹਦੇ ਵਿੱਚ ਜਿੰਨਾ ਵੀ ਜਨੈਟਿਕ ਡਾਇਵਰਸਿਟੀ ਹੈਗੀ ਆ, ਕਿਉਂਕਿ 75% ਆਫ ਦੀ ਲਿਵਿੰਗ ਸਪੀਸੀਜ਼ ਦੇ ਆਰ ਦੀ ਇਨਸੈਕਟਸ। ਸੋ ਵੈਨ ਦੇ ਆਰ ਦੀ ਇਨਸੈਕਟਸ, ਸੋ ਦੇਅਰ ਇਜ਼ ਏ
मोर यू सी जेनेटिक डाइवर्सिटी इन द केस ऑफ द इनसेक्ट्स. दूसरा है कि जेडे इनसेक्ट्स है दे आर बोथ यूजफुल दे आर बोथ हार्मफुल. जिदा कई पेस्ट है कई प्रेडेटर्स है कई जेडे आपां घरां दे विच कोई सब्जी लाउने आ चाहे उन्हां नूं कीड़े पै जांदे हैगे आ. उस बाद हैगा जिस तरह भला साहब ने पहला एक गल कही सी कि जिथे आपां ज्यादा बटरफ्लाईज देखते हैं ज्यादा इनसेक्ट्स देखते हैं ज्यादा आपां एनीमल लाइफ देखते हैं ज्यादा ग्रीनरी देखते हैं तो उतों आपां एक अंदाजा लाने की कोशिश करते हैं कि जिहड़ा ये हैबिटेट है ये बहुत वधिया हैगा. उस मसले दे विच जिहड़े इनसेक्ट्स आ बटरफ्लाईज है वह एक इंडीकेटर का काम कर रही है कि यह जिहड़ा सिस्टम हैगा कि मतलब प्रफुल्लित है और ये कि डाइवर्सिटी हैगी है. इसे तरह जो फैक्टर है स्टूडेंट्स जिन्हें भी है सवाल पूछ सकते हैं भी जी इनसैक्ट इन्हें क्यों है. इनसैक्ट जो है उन्होंने एक बड़ी अडेप्टेबिलिटी है वह हरेक सिस्टम के अपने आप को सर्वाइव करना जानते हैं. उस तो बाद है कि उन्होंने लाइफ हिस्टरी बड़े घट दिन की होंगी है. उस तो बाद है कि उन्होंने नंबर ऑफ जनरेशन बहुत होंगे जिदा हर एक स्पीशीज होंगी ब्रीडिंग सीजन होंगे. इनसैक्ट्स की लाइफ हिस्टरी एक महीने पूरी हो गई अगला ब्रीडिंग सीजन शुरू हो गया. इन्हों जी कंटीन्यूअस जी जनरेशन आफ्टर जनरेशन जी चली जाती रही है. बाकी है कि इनसैक्ट्स कंप्लीट मैटामोरफोसिस होंगी है एग स्टेज आ लार्वा आ फिर जो है प्यूपा आ अडल्ट आ किसी ना किसी स्टेज के पै रेंगे है. जे सीधा ही एग तो अडल्ट हो जाए तो उसे ज्यादा खतरा आ. जे तुसी एग तो पहला लार्वा प्यूपा अडल्ट बनिया वह तिना स्टेजिज जी है ज्यादा जी जनरेशन ज्यादा ग्रोथ का पैदा रहा है. बाकी है कि इनसैक्ट्स वास्ते जे दे कैन डिपेंड अपॉन मैनी ऑफ द फूड मटीरियल. कुछ एक इनसैक्ट दीशीज होंगे जिहड़ियां स्ट्रिक्टली इको प्लांट या इको होस्ट से रहिंदियां. कुछ एक बहुत सारिया ज्यादा आ जिहड़ियां वह किसी भी होस्ट के उत्ते डिपेंड कर सकदियां हैगियां. सो दैन बाकी इनसैक्ट्स के कोल डिफेंस मैकेनिजम्स भी बहुत होंगे आ. जिस तरह तुसीं देख लो कि भी भरिंडा आ इन्हां दे कोल बड़े मैकेनिजम्स हैगे अपने जिहड़े हैगे आ. सो इस करके जिहड़े इनसैक्ट्स हैगे आ वह ज्यादा इन नंबर दे विच हैगे आ. बाकी बटरफ्लाईज जिहड़ियां हैगियां इन्हां दे बारे जेकर तुसीं कोई गल करनी होवे कि जिहड़ियां मेजोरिटी ऑफ द बटरफ्लाईज हैगियां वह हैबिटैट तो बिना नहीं रह सकदियां. जिथे मतलब आपां होस्ट प्लांट नहीं होणगे उत्थे इह कोई भी इनसैक्ट कोई भी बटरफ्लाई नहीं रह सकती. सो मेजोरिटी ऑफ द इनसैक्ट्स इनक्लूडिंग मॉथ्स एंड द बटरफ्लाई दे कैनॉट लिव विदाउट ए हैबिटैट. मतलब आपां हैबिटैट की गल करते हैं तुसीं बेशक इहनूं नेचर ही समझ लो. दूसरा हैगा कि भी जिहड़े इनसैक्ट्स हैगे आ मेजोरिटी ऑफ द इनसैक्ट्स दे आर पार्ट ऑफ द फूड चेन. फूड चेन की हैगी है टू ईट एंड टू बी ईटन. आपां एक चीज खाने उस चीज़ नूं दूजी चीज खाती है. जिहड़ी है फूड चेन दे विच इनसैक्ट्स बहुत ज्यादा जिहड़ा मेजर रोल प्ले करते हैगे आ. सो इनसैक्ट पॉपूलेशन जिस तरह मैं पहला दस्या जे फर्ज किते हेल स्टॉर्म आ जाए किते कुछ भी इदां दी चीज हो जाए तो इनसैक्ट उहदे विच बड़ी जल्दी अपने आप नूं मतलब रिवाइव कर लेंदे हैगे आ. ते दूसरा हैगा कि इनसैक्ट्स का नंबर इस करके भी ज्यादा आ इन्हां दी कमर्शियल वैल्यू जिहड़ी आ जां कमर्शियल परपज मार्केट हैगी आ वह बहुत घट आ. फॉर एग्जाम्पल ऑन वन हैंड यू हैव द टाइगर एंड ऑन अदर हैंड यू हैव द मॉथ स्पीशीज बटरफ्लाई स्पीशीज और बीटल स्पीशीज एनी. सो लोग मतलब टाइगर को ज्यादा कमर्शलाइज करके बजाय के इनसैक्ट. सो यह भी एक रीजन हैगा. दैन यू सी के मोस्ट ऑफ द जी स्पीशीज है जो तुम अपने आले दुआले घूमते हैं लाइटा के उत्ते देखते हैं भी किन्ने कीड़े आए होंगे है. वह कीड़े जोड़े है वह भी एक पार्ट फूड चेन का बन जाते हैं. कीड़े डिगी जाते हैं थले जे अम्फीबियंस है फ्रॉग्स एरा वगैरह है वह उन्होंने खाई पी जाते हैं. बाकी जी अपने इकनोमिक इंपोर्टेंस हैगी जो तुम सारी देखो इन नटशेल के एक जी पहली फोटो देखते हैं तुम है आई फ्रीकुएंटर्स ये जो मॉथ्स है कई बार लैक्रीमल जिक्रीशन है ये डिजीज भी काज करते हैं. जिहड़ा तुसीं सिल्क दे कपड़े पाउंदे हैगे आ दैट कम्स फ्रॉम द सिल्क मॉथ. जिहड़ी तुसीं लैक इनसैक्ट हैगे आ ओह यूजफुल इनसैक्ट है. इसे तरह ही कई मॉथ्स हैगे आ ओह ब्लड सकर आ. हालांकि आपां समझदे नहीं कि ब्लड सकर हो सकदे आ बट देयर इज वन फैमिली ऑफिडराइनी दे आर ब्लड सकर. वेयर एज जिहड़ियां बटरफ्लाईज हुंदियां इह बहुत तीन चार स्पीशीज हैगियां जिहड़ियां पेस्ट हैगियां अदरवाइज यू सी दे आर नॉट पेस्ट. सो जिहड़े इनसैक्ट्स दे करैक्टर आ जां इकनोमिक इंपोर्टेंस हैगी आ
ਸੋ ਇਹਨਾਂ ਨੂੰ ਟੈਕਨੀਕਲੀ ਆਪਾਂ ਡਿਫੋਲੀਏਟਰ ਜਿਹੜੇ ਪੱਤਿਆਂ ਨੂੰ ਖਾ ਜਾਂਦੇ ਆ, ਲੀਫ ਰੋਲਰਸ ਜਿਹੜੇ ਪੱਤਿਆਂ ਨੂੰ ਰੋਲ ਕਰਦੇ ਆ, ਲੀਫ ਮਾਈਨਰਸ ਜਿਹੜੇ ਪੱਤਿਆਂ ਦੇ ਵਿੱਚ ਆਪਣੀਆਂ ਖਤਾਨਾ ਬਣਾ ਲੈਂਦੇ ਆ, ਸਟੈਮ ਬੋਰਰਸ, ਟਿੰਬਰ ਬੋਰਰਸ, ਰੂਟ ਬੋਰਰਸ। ਕੋਈ ਵੀ ਪਲਾਂਟ ਦਾ ਜਾਂ ਕੋਈ ਵੀ ਵੈਜੀਟੇਸ਼ਨ ਦਾ ਕੋਈ ਐਸਾ ਪਾਰਟ ਨਹੀਂ ਹੁੰਦਾ ਜਿਹੜਾ ਵਿਚ ਇਜ਼ ਨੋਟ ਯੂ ਸੀ ਐਸੋਸੀਏਟਡ ਵਿਦ ਦੀ ਇਨਸੈਕਟ। ਸੋ ਜਿੰਨੇ ਵੀ ਹੈਗੇ ਆ ਇਹ ਹਾਰਮਫੁਲ, ਬੈਨੀਫਿਸ਼ੀਅਲ ਹੈਗੇ ਆ ਕਿ ਪੋਲੀਨੇਟਰ, ਜਿਸ ਤਰ੍ਹਾਂ ਪੋਲੀਨੇਟਰ ਦੀ ਗੱਲ ਕਰੋ, ਜਿਹੜੀਆਂ ਹਨੀ ਬੀਜ ਹੈਗੀਆਂ 25% ਆਫ ਦੀ ਪੋਲੀਨੇਸ਼ਨ ਦੈਟ ਡਿਪੈਂਡਸ ਅਪੋਨ ਦੀ ਹਨੀ ਬੀਜ। ਜੇਕਰ ਹਨੀ ਬੀਜ ਦੇ ਛੱਤੇ ਘੱਟ ਜਾਣ ਤਾਂ ਉੱਥੇ ਯੀਲਡ ਘੱਟ ਜਾਂਦੀ ਆ। ਤੇ ਸਿਲਕ, ਲੈਕ, ਹਨੀ, ਵੈਕਸ, ਇਹ ਸਾਰੀਆਂ ਯੂਜ਼ਫੁਲ ਜਿਹੜੀਆਂ ਚੀਜ਼ਾਂ ਹੈਗੀਆਂ ਤੇ ਕਮ ਫਰੋਮ ਦੀ ਇਨਸੈਕਟਸ। ਸੋ ਕਈ ਇਨਸੈਕਟਸ ਜਿਹੜੇ ਹੈਗੇ ਬਾਇਓ ਕੰਟਰੋਲ ਦੇ ਵਿੱਚ ਵੀ ਕੰਮ ਆਉਂਦੇ ਆ। ਬਾਕੀ ਇਹਨਾਂ ਦੀ ਅਸਥੈਟਿਕ ਵੈਲਿਊ ਬਹੁਤ ਹੈ, ਫਿਰ ਇੰਡੀਕੇਟਰਸ ਹੈਗੇ ਆ ਸਪੀਸੀਜ਼ ਦੇ। ਸੋ ਦੈਨ ਯੂ ਸੀ ਆਹ ਤੁਹਾਡੀ ਜਿਹੜੀ ਸਲਾਈਡ ਦੇ ਵਿੱਚ ਤੁਸੀਂ ਦੇਖੋਗੇ ਕਿ ਵੀ ਜਿੱਦਾਂ ਜਿੱਦਾਂ ਹਿਊਮਨ ਪਾਪੂਲੇਸ਼ਨ ਵਧੀ ਜਾਂਦੀ ਆ, ਖਾਣਾ ਘਟੀ ਜਾਂਦਾ ਹੈਗਾ, ਈਵਨ ਦੇਰ ਆਰ ਪੀਪਲ ਯੂ ਸੀ ਹੂ ਡਿਪੈਂਡ ਹੂ ਐਂਡ ਹੂ ਯੂਜ਼ ਇਨਸੈਕਟਸ ਐਜ਼ ਦੇਅਰ ਫੂਡ। ਆਹ ਜਿੰਨੇ ਵੀ ਇੱਕ ਲਾਰਵੀ ਹੈਗੇ ਆ, ਇਹਨਾਂ ਨੂੰ ਰੋਸਟ ਕਰ ਕਰਕੇ ਖਾਂਦੇ ਰਹਿੰਦੇ ਹੈਗੇ ਆ, ਖਾਸ ਕਰਕੇ ਜਿਹੜੇ ਸ਼ਰਿੰਪਸ ਹੈਗੇ ਆ, ਕ੍ਰਸਟੇਸ਼ੀਅਨਸ ਹੈਗੇ ਆ, ਪ੍ਰਾਨ ਹੈਗੇ ਆ। ਆਫਕੋਰਸ ਪ੍ਰਾਨ ਇਜ਼ ਅ ਕ੍ਰਸਟੇਸ਼ੀਅਨ, ਨਾਟ ਏ ਇਨਸੈਕਟ, ਬਟ ਉਹਨਾਂ ਦੇ ਉੱਤੇ ਲੋਕੀ ਬਹੁਤ, ਦੈਟ ਇਜ਼ ਕੰਸੀਡਰਡ ਟੂ ਬੀ ਏ ਡੈਲੀਕੇਸੀ ਜਿਹੜੀ ਹੈਗੀ ਆ। ਸੋ ਸਿਮੀਲਰਲੀ ਜਿਹੜੇ ਲੋਕਸ ਆ, ਗ੍ਰਾਸ ਹੋਪਰ ਹੈਗੇ ਆ, ਜਿੱਦਾਂ ਆਪਾਂ ਦਾਣੇ ਭੁੰਨ ਕੇ ਖਾਂਦੇ ਹਾਂ, ਬਹੁਤ ਸਾਰੇ ਲੋਕੀ ਦੇ ਟੇਕ ਯੂ ਸੀ ਦਿਸ। ਬਾਕੀ ਇਹਨਾਂ ਦੇ ਲਾਰਵੇ ਬਟਰਫਲਾਈ ਦੇ ਦੂਸਰੇ ਹੈਗੇ ਆ, ਦੇ ਆਰ ਵੈਰੀ ਰਿਚ ਐਂਡ ਪ੍ਰੋਟੀਨ, ਬਟ ਯੂ ਸੀ ਇਟ ਡਿਪੈਂਡਸ ਅਪੋਨ ਦੀ ਟੇਸਟ ਐਂਡ ਇਟ ਡਿਪੈਂਡਸ ਅਪੋਨ ਦੀ ਨੈਸੈਸਿਟੀ। ਨੈਸੈਸਿਟੀ ਇਜ਼ ਦੀ ਮਦਰ ਆਫ ਇਨਵੈਂਸ਼ਨ। ਜਦੋਂ ਕਿਸੇ ਨੂੰ ਭੁੱਖ ਲੱਗੀ ਹੋਵੇ, ਥੱਲੇ ਇੱਕ ਲਾਈਨ ਲਿਖੀ ਹੈਗੀ ਆ, ਡਰਾਟ ਫੋਰਸ ਸਮਾਲੀਜ਼ ਟੂ ਡਰਿੰਕ ਦੇਅਰ ਓਨ ਯੂਰੀਨ, ਕਿਉਂਕਿ ਜਦੋਂ ਤੁਹਾਨੂੰ ਕੋਈ ਚੀਜ਼ ਨਹੀਂ ਮਿਲਦੀ, ਦੈਨ ਯੂ ਈਟ ਐਨੀਥਿੰਗ। ਉੱਥੇ ਫਿਰ ਇਹ ਨਹੀਂ ਦੇਖਦੇ ਕਿ ਜੀ ਮੈਂ ਤਾਂ ਨੋਨ ਵੈਜੀਟੇਰੀਅਨ ਹਾਂ, ਮੈਂ ਤਾਂ ਵੈਜੀਟੇਰੀਅਨ ਹਾਂ, ਬਟ ਯੂ ਸੀਜ਼ ਟੂ ਸਰਵਾਈਵ, ਯੂ ਹੈਵ ਟੂ ਟੇਕ ਐਨੀਥਿੰਗ ਫਾਰ ਯੂਅਰ ਸਰਵਾਈਵਲ। ਸੋ ਤੁਸੀਂ ਜਿੰਨੇ ਵੀ ਸਟੂਡੈਂਟਸ ਹੈਗੇ ਆ ਸਕੂਲਾਂ ਦੇ ਵਿੱਚੋਂ ਜਾਂ ਕਾਲਜਾਂ ਦੇ ਵਿੱਚੋਂ ਹੈਗੇ ਆ, ਆਹ ਇਨਸੈਕਟਸ ਵਾਸਤੇ ਬੜੇ ਸਿੰਪਲ ਜਿਹੜੇ ਔਜ਼ਾਰ ਹੈਗੇ ਆ, ਸਿੰਪਲ ਹੈਗੇ ਆ। ਇਹ ਨੈੱਟ ਹੈਗਾ, ਨੈੱਟ ਇਜ਼ ਫਾਰ ਦੀ ਕਲੈਕਸ਼ਨ। ਇਹਦੇ ਵਿੱਚ ਗਾਹਾਂ ਨੈੱਟ ਦੀਆਂ ਕਈ ਵਰਾਇਟੀਜ਼ ਹੈਗੀਆਂ, ਕਈ ਇਹਨਾਂ ਦੇ ਵਿੱਚ ਫੋਰਮ ਹੈਗੇ ਆ। ਕਈ ਜਦੋਂ ਬਹੁਤ ਹਾਈ ਆਲਟੀਟਿਊਡ ਜਾਂ ਵੱਡੇ ਵੱਡੇ 10-10 12-12 ਫੁੱਟ ਤੋਂ ਬਟਰਫਲਾਈਜ਼ ਫੜਨੀਆਂ ਹੋਣ, ਜਿੱਦਾਂ ਆਪਣੇ ਕੋਲ ਛਤਰੀਆਂ ਹੁੰਦੀਆਂ, ਆਪਾਂ ਇੱਕ ਬਟਨ ਜਿਹਾ ਦੱਬਦੇ ਹਾਂ, ਛਤਰੀ ਖੁੱਲ ਜਾਂਦੀ ਆ। ਸੋ ਇਸੇ ਤਰ੍ਹਾਂ ਇਹਨਾਂ ਦੀ ਫਲੈਕਸੀਬਲ ਜਿਹੜੀ ਰੋਡ ਹੁੰਦੀ ਹੈਗੀ ਆ। ਸੋ ਆਹ ਜਿੰਨੇ ਦੂਸਰੇ ਹੈਗੇ ਆ, ਬਾਕੀ ਫੋਰਸੈਪਸ ਵਗੈਰਾ, ਸਭ ਤੋਂ ਜਿਹੜੀ ਜ਼ਰੂਰੀ ਗੱਲ ਹੈਗੀ ਆ, ਜਦੋਂ ਆਪਾਂ ਕਲੈਕਸ਼ਨ ਕਰਦੇ ਹੈਗੇ ਆ, ਇਹਨਾਂ ਨੂੰ ਆਪਾਂ ਇੱਕ ਐਂਟਮੋਲੋਜੀਕਲ ਪਿੰਸ ਹੁੰਦੀਆਂ, ਇਹ ਉਹ ਪਿੰਸ ਹੁੰਦੀਆਂ ਜਿਹਨਾਂ ਨੂੰ ਰਸਟ ਨਹੀਂ ਲੱਗਦੀ। ਆਮ ਤੌਰ ਤੇ ਆਪਣੇ ਜਿੰਨੇ ਵੀ ਮੈਂ ਯੂਨੀਵਰਸਿਟੀਆਂ 'ਚ ਵੀ ਘੁੰਮਦੇ ਆ ਜਾਂ ਹੋਰ ਹੈ, ਬਹੁਤ ਸਾਰੇ ਜਿਹੜੇ ਇਨਸੈਕਟਸ ਸਟ੍ਰੈਚ ਕਰਦੇ ਹੈਗੇ ਆ, ਇਹ ਆਰਡਨਰੀ ਪਿੰਸ ਦੇ ਨਾਲ ਕਰਦੇ ਆ। ਪਰ ਜਿਹੜੀਆਂ ਆਰਡਨਰੀ ਪਿੰਸ ਹੈਗੀਆਂ, ਵਿਦ ਦੇ ਕਮ ਇਨ ਕੰਟੈਕਟ ਵਿਦ ਮੋਇਸਚਰ, ਉਹਨਾਂ ਨੂੰ ਰਸਟ ਲੱਗ ਜਾਂਦੀ ਆ, ਉਹ ਬਾਅਦ 5-6 ਸਾਲ ਬਾਅਦ ਇਨਸੈਕਟ ਬਸ ਖਰਾਬ ਹੋ ਜਾਂਦੇ ਆ। ਜਿਹੜੀਆਂ ਐਂਟਮੋਲੋਜੀਕਲ ਪਿੰਸ ਹੁੰਦੀਆਂ, ਇਹਨਾਂ ਨੂੰ ਰਸਟ ਨਹੀਂ ਲੱਗਦੀ। ਸੋ ਆਹ ਜਿੰਨੀਆਂ ਵੀ ਇਹਦੇ ਵਿੱਚ ਤੁਸੀਂ ਛੋਟੀਆਂ ਛੋਟੀਆਂ ਦੇਖ ਰਹੇ ਹਾਂ, ਦੇ ਆਰ ਆਲ ਐਂਟਮੋਲੋਜੀਕਲ ਪਿੰਸ, ਐਂਡ ਇਨਸੈਕਟਸ ਦੇ ਆਰ ਟੂ ਬੀ ਸਟ੍ਰੈਚਡ ਵਿਦ ਦੀ ਇਨਸੈਕਟ ਪਿੰਸ, ਨਾਟ ਵਿਦ ਦੀ ਆਰਡਨਰੀ ਪਿੰਸ। ਫਿਰ ਤੁਸੀਂ ਸਵਾਲ ਪੁੱਛ ਸਕਦੇ ਆ ਕਿ ਜੀ ਮੌਥ ਤੇ ਬਟਰਫਲਾਈਜ਼ ਦੇ ਵਿੱਚ ਕੀ ਫਰਕ ਹੈਗਾ ਆ? ਇਹਦੇ ਵਿੱਚੋਂ ਸਿੰਪਲ ਹੈਗਾ ਕਿ ਜਿਹੜੀ ਆ ਬਟਰਫਲਾਈਜ਼ ਹੈਗੇ ਆ, ਦੇ ਆਰ ਡੇ ਫਲਾਇਰਸ, ਮੌਥਸ ਜਿਹੜੇ ਹੈਗੇ ਆ, ਦੇ ਆਰ ਨੋਕਟਰਨਲ, ਦੇ ਆਰ ਐਕਟਿਵ ਐਟ ਨਾਈਟ। ਦੂਸਰਾ ਸਭ ਨਾਲੋਂ ਵੱਡਾ ਫਰਕ ਹੈਗਾ, ਯੂ ਸੀ ਦੇ ਆਰ ਐਂਟਨੀ, ਬਟਰਫਲਾਈਜ਼ ਦੇ ਐਂਟਨੀ ਜਿਹੜੇ ਦੇ ਆਰ ਕਲੱਬਡ, ਐਂਡ ਦੀ ਮੌਥਸ ਐਂਟਨੀ ਜਿਹੜੇ ਹੈਗੇ ਆ, ਦੇ ਆਰ ਨੋਟ ਕਲੱਬਡ। ਸੋ ਦੀਜ਼ ਆਰ ਯੂ ਸੀ ਦੀ ਟੂ ਮੇਜਰ ਡਿਫਰੈਂਸਿਸ ਔਨ ਦੀ ਬੇਸਿਸ ਆਫ ਵਿਚ ਯੂ ਕੈਨ ਮੇਕ ਅ ਡਿਸਟਿੰਕਸ਼ਨ ਐਜ਼ ਟੂ ਵਿਚ ਇਜ਼ ਅ ਬਟਰਫਲਾਈ ਐਂਡ ਵਿਚ ਇਜ਼ ਅ ਮੌਥ। ਆਫ ਕੋਰਸ ਯੂ ਸੀ ਦੈਨ ਅਦਰ ਰੀਜ਼ਨ, ਸਿਟਿੰਗ ਇਜ਼ ਦੇਅਰ, ਸਿਟਿੰਗ ਪੋਸਚਰ ਇਜ਼ ਦੇਅਰ, ਲਾਈਕ ਦੈਟ। ਇਹ ਇੱਕ ਤੁਹਾਨੂੰ ਮੈਂ ਸਲਾਈਡ ਦਿਖਾਉਣ ਲੱਗਾ, ਜਿਸ ਤਰ੍ਹਾਂ ਆਪਾਂ ਕਹਿੰਦੇ ਹਾਂ ਕਿ ਜੀ ਇੰਡੀਕੇਟਰਸ ਐਂਡ ਦੀ ਇੰਪੋਰਟੈਂਸ ਆਫ ਦੀ ਬਟਰਫਲਾਈ ਐਂਡ ਦੀ ਈਕੋਸਿਸਟਮਸ। ਇਹ ਜਿਹੜੀ ਬਟਰਫਲਾਈ ਹੈਗੀ ਆ, ਇਹਨਾਂ ਨੂੰ ਆਪਾਂ ਅਪੋਲੋ ਬਟਰਫਲਾਈਸ ਕਹਿੰਦੇ ਹਾਂ, ਇਹਨਾਂ ਨੂੰ ਪਾਰਨੀਸੀਅਸ ਹੈ। ਇਹ ਸਪੈਸ਼ਲ ਟਾਈਪ ਦੀਆਂ ਬਟਰਫਲਾਈਜ਼ ਹੈਗੀਆਂ। ਵਾਂਸ ਯੂ ਸੀ ਇਨ 2000 ਔਰ ਸਮਵੇਅਰ ਇਨ 2003-04 ਲਾਈਕ ਦੈਟ, ਵੀ ਵੈਂਟ ਟੂ ਮਨੀ ਮਹੇਸ਼ ਲੇਕ। ਮਨੀ ਮਹੇਸ਼ ਲੇਕ ਜਿਹੜੀ ਆ, ਜਦੋਂ ਆਪਾਂ ਹਿਮਾਲੀਅਨ ਈਕੋਸਿਸਟਮ ਦੀ ਗੱਲ ਕਰਦੇ ਹਾਂ, ਉੱਥੇ ਇੱਕ ਰੇਂਜ ਹੈਗੀ ਆ, ਪੀਰ ਪੰਜਲ ਰੇਂਜ। ਜਦੋਂ ਤੁਸੀਂ ਸਮਝੇ ਕਰ ਲਓ ਵੀ ਰੋਹਤਾਂਗ ਪਾਸ, ਜੇ ਤੁਹਾਨੂੰ ਪਤਾ ਹੋਵੇ, ਮਨਾਲੀ ਤੋਂ ਅੱਗੇ ਚਲੇ ਜਾਓ, ਉੱਥੋਂ ਜਾ ਕੇ ਇਹ ਜਿਹੜੀ ਪੀਰ ਪੰਜਲ ਰੇਂਜ ਸ਼ੁਰੂ ਹੋ ਜਾਂਦੀ ਆ। ਇਹ ਜਿਹੜੀਆਂ ਬਟਰਫਲਾਈਜ਼ ਹੈਗੀਆਂ, ਇਹ ਜਿਹੜੀ ਲੇਕ ਹੈਗੀ ਆ, ਮਨੀ ਮਹੇਸ਼ ਲੇਕ, ਇਹ ਮਨੀ ਮਹੇਸ਼ ਲੇਕ ਜਿਹੜੀ ਆ, ਇਹਦੀ ਬੜੀ ਇੰਪੋਰਟੈਂਸ ਹੈਗੀ ਆ। ਜਿੱਦਾਂ ਆਪਾਂ ਕਈ ਸਰੋਵਰ ਹੁੰਦੇ ਹੈਗੇ ਆ,
ਉਹਨਾਂ ਨੂੰ ਇੰਪੋਰਟੈਂਟ ਸਮਝਦੇ ਹਾਂ, ਸਾਰੀ ਲੇਕ ਦੀ ਲੇਕ ਆ। ਅਸੀਂ ਇੱਥੇ ਗਏ ਤੇ ਨਾਲ ਮੇਰੇ ਸਟੂਡੈਂਟ ਸੀਗੇ, ਮਨੀ ਮਹੇਸ਼ ਲੇਕ ਉਸ ਵੇਲੇ 75% ਫਰੋਜ਼ਨ ਸੀ। ਅਸੀਂ ਜਾ ਕੇ ਉੱਥੇ ਆਪਣਾ ਮੂੰਹ ਹੱਥ ਧੋਤਾ ਇਹਦੇ ਚ, ਜਦੋਂ ਆ ਕੇ ਵਾਪਸ ਆ ਰਹੇ ਸੀ, ਇਹ ਲੇਕ ਹੈਗੀ ਆ ਸ਼ਿਵ ਜੀ ਦੀ, ਥੱਲੇ ਇੱਕ ਗੌਰੀ ਕੁੰਡ ਆ। ਜਦੋਂ ਉੱਥੇ ਆਏ ਤੇ ਰਾਹ ਦੇ ਵਿੱਚ ਬੜੀ ਪਹਾੜੀ ਆ, ਉੱਚੀ ਆ, ਤੇ ਉਹਦੇ ਵਿੱਚ ਬੜੇ ਬੜੇ ਵੱਡੇ ਵੱਡੇ ਸਟੋਨਸ ਜਿਹਨਾਂ ਨੂੰ ਆਪਾਂ ਬੋਲਡਰਸ ਕਹਿੰਦੇ ਹਾਂ। ਜਦੋਂ ਅਸੀਂ ਤੁਰੇ ਆ ਰਹੇ ਸੀਗੇ ਤੇ ਮੈਂ ਦੇਖਿਆ ਕਿ ਇੱਕ ਇਨਸੈਕਟ ਹੈਗਾ ਜਿਹੜਾ ਬੜਾ ਜ਼ਿਗ ਜ਼ੈਗ ਜਿਹਾ ਹੁੰਦਾ, ਜਿੱਦਾਂ ਤੁਸੀਂ ਇਹ ਕਹਿ ਲਓ ਵੀ ਮਤਲਬ ਪਤਾ ਨੀ ਉਹਨੇ ਕੁਛ ਖਾਧਾ ਆ ਹੁੰਦਾ ਆ, ਤੇ ਮਾੜੀ ਜ਼ਿਗ ਜ਼ੈਗ ਫਲਾਈਟ ਸੀਗੀ। ਉਸ ਵੇਲੇ ਜਦੋਂ ਦੇਖਿਆ ਤੇ ਇਹ ਤਾਂ ਬਟਰਫਲਾਈਜ਼ ਹੈਗੀਆਂ, ਜਿਹੜੀਆਂ ਬਟਰਫਲਾਈਜ਼ ਹੈਗੀਆਂ ਇਹਨਾਂ ਦੀ ਇੱਕ ਖੂਬੀ ਇਹ ਹੁੰਦੀ ਹੈਗੀ ਆ ਕਿ ਵੀ ਇਹ 13-14 ਡਿਗਰੀ ਸੈਂਟੀਗ੍ਰੇਡ ਤੋਂ ਲੈ ਕੇ ਇਹਨਾਂ ਦਾ ਆਪਟੀਮਮ ਟੈਂਪਰੇਚਰ ਜਿਹੜਾ ਫਲਾਈਟ ਦਾ ਹੈਗਾ ਆ ਉਹ 27-28 ਡਿਗਰੀ ਸੈਂਟੀਗ੍ਰੇਡ ਹੁੰਦਾ। ਇਹ ਡਾਇਰੈਕਟਲੀ ਰਿਲੇਟਡ ਟੂ ਸਨਸ਼ਾਈਨ ਹੈਗਾ, ਕਿਉਂਕਿ ਹੁਣ ਪਹਾੜਾਂ ਦੇ ਵਿੱਚ ਸਨਸ਼ਾਈਨ ਬਹੁਤ ਘੱਟ ਹੁੰਦੀ ਆ। ਜਦੋਂ ਉੱਥੇ 5-7 ਮਿੰਟ ਵਾਸਤੇ ਸਨਸ਼ਾਈਨ ਸੀਗੀ, ਵੀ ਕੁਡ ਕਲੈਕਟ ਯੂ ਸੀ ਦੀ ਸਪੀਸੀਜ਼। ਹੁਣ ਜੇਕਰ ਤੁਸੀਂ ਇਹਦੀ ਇੰਪੋਰਟੈਂਸ ਨੇਚਰ ਦੇ ਨਾਲ ਰਿਲੇਟ ਕਰਨਾ, ਈਕੋਸਿਸਟਮ ਦੇ ਨਾਲ ਰਿਲੇਟ ਕਰਨਾ, ਜੇਕਰ ਉੱਥੇ ਦਰਖਤ ਦੇ ਵਿੱਚ ਜੇਕਰ ਲੇਕ ਹੀ ਨਾ ਹੋਵੇ ਉੱਥੇ ਜਿੱਥੇ ਇਹਨਾਂ ਨੇ ਰਹਿਣਾ ਆ, ਦੂਸਰਾ ਹੈਗਾ ਜੇਕਰ ਜਿਹੜੇ ਪਲਾਂਟਸ ਦੇ ਉੱਤੇ ਇਹ ਪਲਦੀਆਂ ਹੈਗੀਆਂ ਉਹ ਨਾ ਹੋਣ ਜਾਂ ਇਹ ਨਾ ਹੋਣ ਤਾਂ ਪੋਲੀਨੇਸ਼ਨ ਨਹੀਂ ਹੋਏਗੀ। ਜੇ ਪਲਾਂਟ ਨਾ ਹੋਣਗੇ ਤਾਂ ਇਹ ਨਹੀਂ ਸਰਵਾਈਵ ਕਰਨਗੀਆਂ। ਸੋ ਜਿਹੜੀ ਇੰਪੋਰਟੈਂਸ ਆਫ ਦੀ ਈਕੋਸਿਸਟਮ ਹੈਗੀ ਆ, ਦੈਟ ਇਜ਼ ਮਿਊਚੁਅਲ। ਸੋ ਇਹ ਇੱਕ ਸਪੈਸ਼ਲ ਟਾਈਪ ਦਾ ਜਿਹੜਾ ਈਕੋਸਿਸਟਮ ਸੀਗਾ ਜਿਹੜਾ ਉੱਥੇ ਅਸੀਂ ਸਟੱਡੀ ਕੀਤਾ ਐਂਡ ਵੀ ਰਿਪੋਰਟਡ। ਆਮ ਤੌਰ ਤੇ ਇਹ ਹੁੰਦਾ ਵੀ ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਕਿ ਜੀ ਇਹ ਸਪੀਸੀਜ਼ ਤਾਂ ਐਕਸਟਿੰਕਟ ਹੋ ਗਈ। ਹੁਣ ਅਸੀਂ ਵੀ ਜਦੋਂ ਇੰਨੇ ਲੰਬੇ ਟੂਰ ਤੇ ਗਏ ਹਾਂ, ਜੇਕਰ ਸਾਨੂੰ ਉਹ 5-7 ਮਿੰਟ 10 ਮਿੰਟ ਸਨਸ਼ਾਈਨ ਨਾ ਮਿਲਦੀ, ਅਸੀਂ ਵੀ ਇਹ ਰਿਜ਼ਲਟ ਕੱਢ ਕੇ ਆਉਣਾ ਸੀਗਾ ਕਿ ਲਓ ਜੀ ਪਾਰਨੀਸੀਅਸ ਅਪੋਲੋ ਬਟਰਫਲਾਈ ਤਾਂ ਦੁਨੀਆਂ ਦੇ ਵਿੱਚੋਂ ਖਤਮ ਹੋ ਗਈਆਂ। ਪਰ ਨਹੀਂ, ਕਿਉਂਕਿ ਜਦੋਂ ਉਹ ਆਪਟੀਮਮ ਕੰਡੀਸ਼ਨ ਹੈਗਾ, ਜਦੋਂ ਬਟਰਫਲਾਈ ਫਲਾਈ ਕਰ ਸਕਦੀਆਂ ਹੈਗੀਆਂ, ਯੂ ਹੈਵ ਟੂ ਬੀ ਇਨ ਦੀ ਫੀਲਡ ਐਟ ਦੀ ਆਪਟੀਮਮ ਕੰਡੀਸ਼ਨ। ਇਹ ਨਹੀਂ ਹੈਗਾ ਕਿ ਆਪਟੀਮਮ ਕੰਡੀਸ਼ਨ ਤੁਸੀਂ ਜਨਰੇਟ ਕਰਨੀ ਆ, ਬਟ ਤੁਸੀਂ ਆਪਟੀਮਮ ਕੰਡੀਸ਼ਨ ਜਦੋਂ ਟੂਰ ਪਲਾਨ ਕਰਦੇ ਆ ਤਾਂ ਉਹ ਦੇਖਣਾ ਪੈਂਦਾ ਹੈਗਾ ਕਿ ਵਿਚ ਕੁਡ ਬੀ ਦੀ ਬੈਸਟ ਸੀਜ਼ਨ ਫਾਰ ਦੀ ਕਲੈਕਸ਼ਨ। ਸੋ ਇੱਕ ਸਪੈਸ਼ਲ ਟਾਈਪ ਦਾ ਹੈਬੀਟੈਟ ਹੈਗਾ ਆ ਜਿਹੜਾ ਇਹ ਅਸੀਂ ਇੱਕ ਸਟੱਡੀ ਕੀਤਾ ਐਂਡ ਵੀ ਰਿਪੋਰਟਡ। ਕਈਆਂ ਲੋਕਾਂ ਨੇ ਕਿਹਾ ਸੀਗੇ ਜੀ ਇਹ ਐਕਸਟਿੰਕਟ ਹੋ ਰਹੀਆਂ ਹੈਗੀਆਂ, ਐਂਡ ਵੀ ਰਿਪੋਰਟਡ ਕਿ ਦੇ ਆਰ ਨੋਟ ਐਕਸਟਿੰਕਟ, ਪਰ ਇਹਨਾਂ ਨੂੰ ਫੜਨ ਵਾਸਤੇ ਆਪਾਂ ਨੂੰ ਇੱਕ ਸਪੈਸ਼ਲ ਟਾਈਮ ਤੇ ਜਾਣਾ ਪੈਂਦਾ। ਆਹ ਕੁਛ ਹੈਬੀਟੈਟਸ ਹੈਗੇ ਆ ਜਿਹਨਾਂ ਦੇ ਵਿੱਚ ਅਸੀਂ ਕਲੈਕਸ਼ਨ ਕੀਤੀਆਂ ਸੀਗੀਆਂ। ਆਹ ਗੜਵਾਲ ਪੈਂਦੀ ਆ, ਆਹ ਤਰਿਉਂਡ ਆ, ਆਹ ਇੱਕ ਰਸਤਾ ਹੈਗਾ ਸਟੂਡੈਂਟ ਆ ਮੇਰੇ ਨਾਲ, ਜਿਹੜੀਆਂ ਸਨੋ ਬਟਰਫਲਾਈਜ਼ ਹੈਗੀਆਂ ਜਿਹੜੀਆਂ ਪਹਿਲੀਆਂ ਮੈਂ ਤੁਹਾਨੂੰ ਦਿਖਾਈਆਂ, ਇਹ 12,000 ਫੁੱਟ ਦੀ ਹਾਈਟ ਤੋਂ ਥੱਲੇ ਨਹੀਂ ਆਉਂਦੀਆਂ, ਇਹ ਉੱਪਰ ਹੀ ਮਿਲਣਗੀਆਂ ਤੁਹਾਨੂੰ। ਦੇ ਆਰ ਦੀ ਸਨੋ ਬਟਰਫਲਾਈਜ਼। ਸੋ ਇੱਦਾਂ ਦੇ ਮਾਊਂਟੇਨਸ ਜਿਹੜੀਆਂ ਹੈਗੀਆਂ ਇੱਦਾਂ ਦੇ ਏਰੀਆਜ ਦੇ ਵਿੱਚ ਇਹ ਮਿਲਦੀਆਂ ਹੈਗੀਆਂ ਸਨੋ ਬਟਰਫਲਾਈਜ਼। ਇਹ ਅਸੀਂ ਹੇਮਕੁੰਡ ਨੂੰ ਗਏ ਸੀਗੇ ਤੇ ਉੱਥੇ ਰਾਹ ਦੇ ਵਿੱਚ ਇੰਨੀ ਬਰਫ਼ ਸੀਗੀ, ਬਟ ਯੂ ਸੀ ਦੀਸ ਬਟਰਫਲਾਈਜ਼, ਦੇ ਕੁਡ ਬੀ ਕਲੈਕਟਡ ਓਵਰ ਦੇਅਰ। ਸੋ ਦੈਨ ਯੂ ਸੀ ਦੀਸ ਆਰ ਆਲਸੋ ਸਮ ਅਦਰ ਹੈਬੀਟੈਟਸ। ਜਿਸ ਤਰ੍ਹਾਂ ਆਪਾਂ ਕਹਿੰਦੇ ਹਾਂ ਕਿ ਜੀ ਧਰਤੀ ਜਾਂ ਨੇਚਰ ਦੇ ਨਾਲ ਬੜੀ ਗੜਬੜ ਹੋ ਰਹੀ ਆ, ਜੇਕਰ ਤੁਸੀਂ ਸਲਾਈਡ ਦੇਖੋ, ਆਹ ਹੈਦਰਾਬਾਦ ਦੀ ਸਲਾਈਡ ਆ, ਇੰਨਾ ਪੋਲਿਊਸ਼ਨ ਹੈਗਾ ਆ, ਇੰਨੇ ਪੋਲਿਊਸ਼ਨ ਦੇ ਵਿੱਚ ਉੱਥੇ ਇਨਸੈਕਟ ਕੀ ਹੋ ਸਕਦੇ ਆ। ਪੰਜਾਬ ਦੇ ਵਿੱਚ ਤੁਸੀਂ ਦੇਖਿਆ ਹੋਣਾ ਬਰਨਿੰਗ, ਅੱਜ ਕੱਲ੍ਹ ਕਣਕ ਕੱਟੀ ਹੋਆ, ਇਹ ਜਿੰਨਾ ਜਿਹੜਾ ਹੈਗਾ ਉਹ ਖੇਤ ਖਰਾਬ ਹੋ ਰਿਹਾ, ਜਿੰਨਾ ਮਾਈਕਰੋ ਆਰਗੇਨਿਜ਼ਮ ਹੈਗੇ ਆ ਉਹ ਜਾ ਰਹੇ ਹੈਗੇ। ਅੱਜ ਕੱਲ੍ਹ ਤੁਹਾਨੂੰ ਮੈਂ ਵੈਸੇ ਦੱਸਾਂ, ਜਿਹੜੀਆਂ ਟਟੀਰੀਆਂ ਹੁੰਦੀਆਂ ਉਹ ਜਿਹੜੇ ਕਣਕ ਦੇ ਖੇਤ ਆ ਉਹਨਾਂ ਦੇ ਵਿੱਚ ਆਂਡੇ ਦਿੰਦੀਆਂ, ਪਰ ਜਦੋਂ ਤੁਸੀਂ ਆਹ ਖੇਤਾਂ ਨੂੰ ਅੱਗ ਲਾ ਦਿਓਗੇ ਤਾਂ ਉਹਨਾਂ ਨੇ ਆਂਡੇ ਕਿੱਥੇ ਦੇਣੇ ਆ, ਉਹਨਾਂ ਦਾ ਹੈਬੀਟੈਟ ਡਿਸਟਰੋਏ ਹੋ ਰਿਹਾ। ਇਸੇ ਤਰ੍ਹਾਂ ਹੀ ਆਹ ਲੇਕ ਜਿਹੜੀ ਆ ਹਿਮਾਚਲ ਦੀ ਸਾਂਗਲਾ ਵੈਲੀ ਦੀ ਆ, ਆਹ ਜਿੰਨੇ ਲੱਕੜੀਆਂ ਦੇ ਸਟੈਕ ਲੱਗੇ ਹੋਆ, ਜਦੋਂ ਇੰਨੀ ਡੀਫੋਰੈਸਟੇਸ਼ਨ ਹੋਏਗੀ ਤਾਂ ਉਦੋਂ ਕੀ ਹਾਲ ਹੋਏਗਾ। ਆਹ ਫੋਟੋ ਹੈਗੀ ਆ ਕਿ ਇਹ ਵੀ ਹਿਮਾਲਿਆ ਦੀ ਹੈਗੀ ਆ, ਹਿਮਾਲਿਆ ਦਾ ਸਿਸਟਮ ਜਿਹੜਾ ਹੈਗਾ ਦੈਟ ਇਜ਼ ਕੰਪਲੀਟਲੀ ਸ਼ੇਕਨ, ਕਿ ਜਿਹੜਾ ਬਹੁਤ ਲੂਜ਼ ਹੈ। ਤੇ ਆਹ ਜਿਹੜੀ ਹੈਗੀ ਆ ਇੱਧਰਲੀ ਆਪਣੇ ਗੈਂਗਟੋਕ ਦੀ ਸਲਾਈਡ ਹੈਗੀ ਆ। ਸੋ ਇੱਦਾਂ ਦੇ ਜਿਹੜੇ ਹੈਬੀਟੈਟਸ ਹੈਗੇ ਆ, ਇਹ ਸਾਰੇ ਜਿਹੜੇ ਹੈਬੀਟੈਟ ਆ, ਮੇਰਾ ਦਿਖਾਲਣ ਦਾ ਤੁਹਾਨੂੰ ਇਹ ਮਤਲਬ ਹੈਗਾ ਕਿ ਜਿਹੜੇ ਹੈਬੀਟੈਟ ਹੈਗੇ ਆ ਉਹਨਾਂ ਦੀ ਡਿਸਟਰਕਸ਼ਨ ਇੰਨੀ ਹੋ ਰਹੀ ਆ ਕਿ ਇਸ ਕਰਕੇ ਸਾਨੂੰ ਜਿਹੜੇ ਬਾਇਓਡਾਇਵਰਸਿਟੀ ਡੇ ਆ ਜਾਂ ਇੰਟਰਨੈਸ਼ਨਲ ਬਾਇਓਡਾਇਵਰਸਿਟੀ ਡੇ ਆ ਉਹ ਯਾਦ ਕਰਨੇ ਪੈਂਦੇ ਹੈਗੇ ਆ ਵੀ ਜੇਕਰ ਏਦਾਂ ਦੇ ਡਿਸਟਰਕਸ਼ਨ ਹੋਈ ਤਾਂ ਤੁਹਾਨੂੰ ਬਾਇਓਡਾਇਵਰਸਿਟੀ ਕਿੱਥੋਂ ਮਿਲੇਗੀ। ਸੋ ਨੈਕਸਟ ਇਜ਼ ਇਹ, ਤੁਸੀਂ ਜੇਕਰ ਜਿੰਨੇ ਵੀ ਤੁਸੀਂ ਸਟੂਡੈਂਟ ਆ, ਅੱਜ ਤੁਸੀਂ ਰਾਤ ਨੂੰ ਜਦੋਂ ਘਰ ਜਾਓਗੇ ਤੁਸੀਂ ਲਾਈਟਾਂ ਦੇ ਉੱਤੇ ਦੇਖਿਓ, ਤੁਹਾਨੂੰ ਮੌਥ ਬੈਠੇ ਮਿਲਣਗੇ। ਮੌਥ ਜਿਹੜੇ ਬੈਠੇ ਹੋਣਗੇ ਉਹਨਾਂ ਦਾ ਜਿਹੜਾ ਬੈਠਣ ਦਾ ਢੰਗ ਹੋਏਗਾ ਉਹ ਆਪਣਾ ਆਪਣਾ ਹੋਏਗਾ।
ਜਿਸ ਤਰ੍ਹਾਂ ਆ ਇਹ ਮੌਤ ਹੈਗੇ ਆ ਇਹ ਵਿੰਗ ਸਪਰੈਡ ਕਰਕੇ ਬਹਿੰਦੇ ਆ ਇਹ ਖਾਲੀ ਬਹਿੰਦੇ ਆ ਆਹ ਕੰਪਲੀਟ ਸਪਰੈਡ ਕਰਕੇ ਆਹ ਪਾਰਸ਼ੀਅਲ ਸਪਰੈਡ ਕਰਕੇ ਆਹ ਜਿਹੜੇ ਹੈਗੇ ਆ ਇਹਨਾਂ ਦੀ ਸ਼ੇਪ ਹੀ ਹੋਰ ਤਰ੍ਹਾਂ ਦੀ ਆ ਇਹਨਾਂ ਦੇ ਜਿਹੜੇ ਹਾਈਂਡ ਲਿੰਗ ਆ ਹਾਈਂਡ ਵਿੰਗ ਦੇ ਉੱਪਰ ਆ ਦੂਸਰੇ ਥੱਲੇ ਆ ਸੋ ਜੇਕਰ ਤੁਸੀਂ ਇਸ ਸਲਾਈਡ ਨੂੰ ਚੰਗੀ ਤਰ੍ਹਾਂ ਦੇਖੋਗੇ ਜਿਹੜਾ ਕੋਈ ਐਕਸਪਰਟ ਹੋਏਗਾ ਜਦੋਂ ਤੁਸੀਂ ਫੀਲਡ ਕਲੈਕਸ਼ਨ ਸ਼ੁਰੂ ਕਰ ਦਿੰਦੇ ਹੈਗੇ ਆ ਤੁਸੀਂ ਮੌਤ ਨੂੰ ਬੈਠੇ ਨਹੀਂ ਪਛਾਣ ਸਕਦੇ ਆ ਕਿ ਦਿਸ ਮੌਤ ਬਿਲੋਂਗਸ ਟੂ ਸੱਚ ਐਂਡ ਸੱਚ ਫੈਮਿਲੀ ਦੇਅਰ ਬਾਈ ਮੀਨਿੰਗ ਕਿ ਜਿਹੜਾ ਸਿਟਿੰਗ ਪੋਸਚਰ ਆਫ ਦੀ ਮੌਤ ਹੈਗਾ ਆ ਇਹ ਬਹੁਤ ਇੰਪੋਰਟੈਂਟ ਹੈਗਾ ਆ ਜਿਹਦੇ ਤੋਂ ਆਪਾਂ ਨੂੰ ਇਨੀਸ਼ੀਅਲ ਆਈਡੈਂਟੀਫਿਕੇਸ਼ਨ ਮਿਲਦੀ ਹੈਗੀ ਆ ਇਹ ਨਹੀਂ ਵੀ ਸਾਰੇ ਇੱਕੋ ਤਰ੍ਹਾਂ ਹੀ ਬਹਿੰਦੇ ਆ ਬਟ ਯੂ ਸੀ ਦੇ ਸਿਟ ਆ ਇੱਕ ਮੌਤ ਬੈਠਾ ਇਹਦਾ ਆਪਣਾ ਤਰੀਕਾ ਹੈਗਾ ਸੋ ਸਿਟਿੰਗ ਪੋਸਚਰ ਆਫ ਦੀ ਮੌਤ ਦੈਟ ਇਜ਼ ਵੈਰੀ ਇੰਪੋਰਟੈਂਟ ਫਾਰ ਦੀ ਇਨੀਸ਼ੀਅਲ ਆਈਡੈਂਟੀਫਿਕੇਸ਼ਨ ਆਫ ਦੀ ਫੈਮਿਲੀ ਔਰ ਦੀ ਗਰੁੱਪ ਆਹ ਕੁਛ ਇੱਕ ਜਿਹੜੀਆਂ ਅਸੀਂ ਸਪੀਸੀਜ਼ ਸਟੱਡੀ ਕੀਤੀਆਂ ਸੀਗੀਆਂ ਉਹਨਾਂ ਨੂੰ ਅਸੀਂ ਇੱਦਾਂ ਸਟ੍ਰੈਚ ਕਰਕੇ ਇਸ ਤਰ੍ਹਾਂ ਮੇਨਟੇਨ ਕਰਕੇ ਰੱਖਦੇ ਹੈਗੇ ਹਾਂ ਐਂਡ ਵੀ ਹੈਵ ਅ ਵੈਰੀ ਗੁੱਡ ਮਿਊਜ਼ੀਅਮ ਆਫ ਬਟਰਫਲਾਈਜ਼ ਇਨ ਪੰਜਾਬੀ ਯੂਨੀਵਰਸਿਟੀ ਪਟਿਆਲਾ ਆਪਣੇ ਇੰਡੀਆ ਦੇ ਵਿੱਚ ਕੋਈ 1318-1380 ਦੇ ਸਪੀਸੀਜ਼ ਮਿਲਦੀਆਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਅਸੀਂ ਇੰਡੀਅਨ ਕੌਂਸਲ ਆਫ ਐਗਰੀਕਲਚਰ ਰਿਸਰਚ ਦੇ ਫੰਡਿੰਗ ਦੇ ਨਾਲ 600-700 ਦੇ ਕਰੀਬ ਜਿਹੜੀਆਂ ਬਟਰਫਲਾਈਜ਼ ਹੈਗੀਆਂ ਉੱਥੇ ਇੱਦਾਂ ਕਰਕੇ ਅਸੀਂ ਰੱਖੀਆਂ ਆ ਮੌਤ ਰੱਖੇ ਆ ਕੋਈ ਡਿਫਰੈਂਟ ਸਪੀਸੀਜ਼ ਹੈਗੀਆਂ ਜਿਹੜੀਆਂ ਵਿੱਚ ਵੀ ਸਟੱਡੀਜ਼ ਆਈ ਰਿਟਾਇਰਡ ਇਨ 2006 ਐਂਡ ਦਿਸ ਯੂ ਸੀ ਕਲੈਕਸ਼ਨ ਦੈਟ ਵਾਜ਼ ਮੇਡ ਬਿਫੋਰ 2006 ਹੁਣ ਤਾਂ 15-16 ਸਾਲ ਹੋ ਗਏ ਬਟ ਯੂ ਸੀ ਦਿਸ ਇਜ਼ ਹਾਊ ਯੂ ਹੈਵ ਟੂ ਮੇਨਟੇਨ ਦੀ ਕਲੈਕਸ਼ਨ ਮੈਂ ਕਿਉਂਕਿ ਬਹੁਤ ਹੀ ਟੈਕਨੀਕਲੀ ਮੈਂ ਫੈਮਿਲੀਆਂ ਦੇ ਨਾਂ ਨਹੀਂ ਬੋਲਦਾ ਕਿਉਂਕਿ ਜਿੰਨੇ ਵੀ ਤੁਸੀਂ ਕਨਫਿਊਜ਼ ਹੋਵੋਗੇ ਉਸ ਚੀਜ਼ ਦੇ ਵਿੱਚ ਸੋ ਤੁਸੀਂ ਸਾਰੇ ਦੇਖੋ ਇਹ ਸਾਰਾ ਕੁਛ ਜਿਹੜੀਆਂ ਫੜੀਆਂ ਅਸੀਂ ਸਪੀਸੀਜ਼ ਪਹਿਲਾਂ ਤੁਸੀਂ ਉਹਨਾਂ ਦਾ ਸਿਟਿੰਗ ਪੋਸਚਰ ਦੇਖਿਆ ਸਿਟਿੰਗ ਪੋਸਚਰ ਤੋਂ ਬਾਅਦ ਅਸੀਂ ਉਹਨਾਂ ਨੂੰ ਫੜਿਆ ਫੜਨ ਤੋਂ ਬਾਅਦ ਅਸੀਂ ਉਹਨਾਂ ਨੂੰ ਏਦਾਂ ਸਟ੍ਰੈਚ ਕਰਕੇ ਰੱਖਿਆ ਸੋ ਦੈਟ ਇਜ਼ ਹਾਊ ਯੂ ਸੀ ਦੇ ਆਰ ਬੀਇੰਗ ਮੇਨਟੇਨਡ ਉਸ ਤੋਂ ਬਾਅਦ ਕੁਛ ਇੱਕ ਸਲਾਈਡਾਂ ਜਿਹੜੀਆਂ ਹੈਗੀਆਂ ਆ ਫੀਲਡ ਆਬਜ਼ਰਵੇਸ਼ਨ ਫੀਲਡ ਆਬਜ਼ਰਵੇਸ਼ਨ ਹੈਗੀਆਂ ਆ ਉਹਦੇ ਵਿੱਚ ਆਪਾਂ ਦੇਖਦੇ ਹਾਂ ਕਿ ਬਟਰਫਲਾਈਜ਼ ਮੇਟ ਕਿੱਦਾਂ ਕਰਦੀਆਂ ਬਟਰਫਲਾਈਜ਼ ਆਂਡੇ ਕਿੱਦਾਂ ਦਿੰਦੀਆਂ ਬਟਰਫਲਾਈਜ਼ ਫੀਡ ਕਿੱਦਾਂ ਕਰਦੀਆਂ ਬਟਰਫਲਾਈਜ਼ ਫਲਾਈ ਕਿੱਦਾਂ ਕਰਦੀਆਂ ਬਟਰਫਲਾਈਜ਼ ਮਮਿਕਰੀ ਕਿੱਦਾਂ ਕਰਦੀਆਂ ਬਟਰਫਲਾਈਜ਼ ਨੂੰ ਟੈਂਪਰੇਚਰ ਕਿੰਨਾ ਚਾਹੀਦਾ ਬਟਰਫਲਾਈਜ਼ ਦੀ ਖੁਰਾਕ ਕੀ ਆ ਸੋ ਇਹ ਕੁਛ ਇੱਕ ਜਿਹੜੇ ਆਹ ਫੈਕਟਰ ਹੈਗੇ ਆ ਆਈ ਵਿਲ ਸ਼ੋ ਯੂ ਥਰੂ ਡਿਫਰੈਂਟ ਸਲਾਈਡਸ ਆਹ ਦੇਖੋ ਜਿਹੜੀ ਬਟਰਫਲਾਈਜ਼ ਹੈਗੀਆਂ ਜਿੰਨੀਆਂ ਵੀ ਇਹ ਸਪੀਸੀਜ਼ ਹੈਗੀਆਂ ਹੀਅਰ ਯੂ ਵਿਲ ਫਾਈਂਡ ਕਿ ਜਿਹੜੀਆਂ ਬਟਰਫਲਾਈਜ਼ ਹੈਗੀਆਂ ਦੇ ਮੇਟ ਐਂਡ ਟੂ ਐਂਡ ਇਹਨਾਂ ਦੀ ਜਿਹੜੀ ਮੇਲ ਦੀ ਐਬਡੋਮਨ ਤੇ ਫੀਮੇਲ ਦੀ ਐਬਡੋਮਨ ਹੈਗੀ ਆ ਦੇ ਮੇਟ ਐਂਡ ਟੂ ਐਂਡ ਆਹ ਦੇਖੋ ਆ ਫਲਾਵਰ ਦੇ ਉੱਤੇ ਹੈਗਾ ਇਹ ਐਂਡ ਟੂ ਐਂਡ ਮੀਟਿੰਗ ਹੈਗੀ ਆ ਐਂਡ ਟੂ ਐਂਡ ਮੀਟਿੰਗ ਐਂਡ ਟੂ ਐਂਡ ਮੀਟਿੰਗ ਸੋ ਇਨ ਦੈਟ ਕੇਸ ਯੂ ਸੀ ਇਹ ਸਾਰੀਆਂ ਬਟਰਫਲਾਈਜ਼ ਦੀ ਸਪੀਸੀਜ਼ ਦੀ ਜਿਹੜੀ ਮੀਟਿੰਗ ਹੈਗੀ ਆ ਉਹ ਏਦਾਂ ਹੁੰਦੀ ਹੈਗੀ ਆ ਨਾ ਕਿ ਇਸ ਤਰ੍ਹਾਂ ਮਤਲਬ ਦਿਸ ਇਜ਼ ਵੈਰੀ ਸਪੈਸੀਫਿਕ ਬਿਹੇਵੀਅਰ ਆਫ ਦੀ ਬਟਰਫਲਾਈਜ਼ ਆਹ ਜਿਸ ਤਰ੍ਹਾਂ ਹੈਗੀ ਆ ਦਿਸ ਇਜ਼ ਐਂਡ ਟੂ ਐਂਡ ਮੀਟਿੰਗ ਆਪਣੇ ਇਹ ਆਮ ਤੁਸੀਂ ਇੱਥੇ ਸਪੀਸੀਜ਼ ਦੇਖੀ ਹੋਏਗੀ ਆਪਣੇ ਗਾਰਡਨ ਦੇ ਵਿੱਚ ਉਸ ਤੋਂ ਬਾਅਦ ਹੈਗਾ ਕਿ ਆਂਡੇ ਕਿੱਦਾਂ ਦਿੰਦੀਆਂ ਇਹ ਜਦੋਂ ਇਹ ਆਂਡੇ ਦਿੰਦੀਆਂ ਬਟਰਫਲਾਈਜ਼ ਇਹ ਆਪਣੇ ਪਹਿਲਾਂ ਹੋਸਟ ਲੱਭਦੀਆਂ ਹੈਗੀਆਂ ਐਂਡ ਬਾਈ ਐਂਡ ਲਾਰਜ ਅਪਰੋਕਸੀਮੇਟਲੀ ਇਹ ਉਸ ਹੋਸਟ ਦੇ ਉੱਤੇ ਆਂਡੇ ਦਿੰਦੀਆਂ ਵਿਚ ਇਜ਼ ਲਾਈਕਲੀ ਟੂ ਬੀ ਦੀ ਫਿਊਚਰ ਫੂਡ ਆਫ ਦੀ ਲਾਰਵਾ ਇਹ ਬਟਰਫਲਾਈ ਏਦਾਂ ਕਰਕੇ ਆ ਇਹਦੀ ਐਬਡੋਮਨ ਆ ਇੱਥੇ ਆਂਡਾ ਇਹਨੇ ਡਿਪੋਜ਼ਿਟ ਕਰਨਾ ਹੈ ਸੋ ਇਸ ਤਰ੍ਹਾਂ ਕਰਕੇ ਜਿਹੜੇ ਇਹ ਆਂਡੇ ਇਹ ਡਿਪੋਜ਼ਿਟ ਕਰਦੀਆਂ ਗਾਹਾਂ ਜਿਹੜੇ ਆਂਡੇ ਡਿਪੋਜ਼ਿਟ ਕਰਦੀਆਂ ਇਹ ਸਿੰਗਲੀ ਲੇ ਕਰ ਸਕਦੀਆਂ ਗਰੁੱਪ ਚ ਕਰ ਸਕਦੀਆਂ ਇਸੇ ਤਰ੍ਹਾਂ ਆਹ ਇੱਕ ਹੈਗੇ ਆ ਪੈਨਸਲ ਹੇਅਰਸ ਇਹਨਾਂ ਨੂੰ ਕਹਿੰਦੇ ਇਹ ਜਿਹੜੇ ਪੈਨਸਲ ਹੇਅਰ ਹੁੰਦੇ ਹੈਗੇ ਆ ਇਹ ਸਿਰਫ ਮੇਲਸ ਦੇ ਵਿੱਚ ਹੁੰਦੇ ਹੈਗੇ ਆ ਇਹ ਮੇਲਸ ਦੇ ਵਿੱਚ ਇਸ ਕਰਕੇ ਹੈਗੇ ਆ ਕਿ ਭਈ ਇਹਨਾਂ ਦੇ ਵਿੱਚੋਂ ਫੀਰੋਮੋਨ ਰਿਲੀਜ਼ ਹੁੰਦੇ ਆ ਤੇ ਜਿਹੜੇ ਫੀਰੋਮੋਨਸ ਹੁੰਦੀਆਂ ਤੇ ਇਹ ਸਕ੍ਰੀਸ਼ਨਸ ਹੁੰਦੀਆਂ ਜਿਹੜੀਆਂ ਅਟਰੈਕਟ ਕਰਦੀਆਂ ਹੈਗੀਆਂ ਫੀਮੇਲਸ ਨੂੰ ਤੇ ਇਸ ਕਰਕੇ ਜਿਹੜੇ ਇਹ ਜਦੋਂ ਵੀ ਇਹ ਇੱਦਾਂ ਫਲਾ ਕੇ ਜਿਹੜੇ ਪੈਨਸਲ ਹੈ ਇਹਨਾਂ ਨੂੰ ਟੈਕਨੀਕਲੀ ਅਸੀਂ ਕੋਰੀਮੇਟਾ ਕਹਿੰਦੇ ਹਾਂ ਪਰ ਸਿੰਪਲ ਲੈਂਗੁਏਜ ਦੇ ਵਿੱਚ ਆਪਾਂ ਇਹਨਾਂ ਨੂੰ ਹੇਅਰ ਪੈਨਸਲਸ ਕਹਿੰਦੇ ਹਾਂ ਇਹ ਸਿਰਫ ਮੇਲਸ ਦੇ ਵਿੱਚ ਹੀ ਹੋਣਗੇ ਫੀਮੇਲਸ 'ਚ ਨਹੀਂ ਹੁੰਦੇ ਸੋ ਇਸ ਕਰਕੇ ਜਿਹੜੇ ਇਹ ਫੀਰੋਮੋਨ ਰਿਲੀਜ਼ ਕਰਦੇ ਆ ਜਦੋਂ ਫੀਰੋਮੋਨ ਏਅਰ ਦੇ ਵਿੱਚ ਜਾਂਦੇ ਆ ਤਾਂ ਫੀਮੇਲਸ ਜਿਹੜੀਆਂ ਹੈਗੀਆਂ ਉਹ ਫੀਰੋਮੋਨਸ ਦੇ ਨਾਲ ਕੋਂਟੈਕਟ 'ਚ ਆਉਂਦੀਆਂ ਔਰ ਉੱਥੇ ਜਿਹੜਾ ਇਹਨਾਂ ਦਾ ਸੈਕਸੁਅਲ ਬਿਹੇਵੀਅਰ ਹੈਗਾ ਆ ਉਹ ਅਰਾਊਜ਼ ਹੁੰਦਾ ਈਵਨ ਜਿਹੜੇ ਫੀਰੋਮੋਨਸ ਰਿਲੀਜ਼ ਹੁੰਦੇ ਆ ਜੇਕਰ ਉੱਥੇ ਇੱਕੋ ਹੀ ਸਪੀਸੀਜ਼ ਦੇ ਜਿਹਨਾਂ ਨੂੰ ਅਸੀਂ ਕੌਨ ਸਪੈਸੀਫਿਕ ਕਹਿੰਦੇ ਹਾਂ ਜੇ ਇੱਕ ਸਪੀਸੀਜ਼ ਹੈ ਉਹਦੇ ਵਿੱਚ 10 ਮੇਲ ਉੱਡਦੇ ਫਿਰਦੇ ਹੈਗੇ ਆ ਜਿਹੜਾ ਡੋਮੀਨੈਂਟ ਮੇਲ ਹੋਏਗਾ ਉਹ ਇਹ ਜਦੋਂ ਫੀਰੋਮੋਨ ਰਿਲੀਜ਼ ਕਰੂਗਾ ਤਾਂ ਉਹ ਰਿਪੈਲੈਂਟ ਦਾ ਐਕਟ ਕਰਦੇ ਹੈਗੇ ਆ ਉਹ ਦੂਜੇ ਮੇਲਸ ਨੂੰ ਆਪਣੀ ਟੈਰੀਟਰੀ 'ਚ ਨਹੀਂ ਆਉਣ ਦੇਗਾ ਇਹ ਇੱਕ ਬੜਾ ਸਪੈਸ਼ਲ ਬਿਹੇਵੀਅਰ ਹੁੰਦਾ ਜਿਹੜਾ ਮੇਲਸ ਦਾ ਹੈਗਾ ਆ
ਇਸੇ ਤਰ੍ਹਾਂ ਹੀ ਜਿਹੜੀ ਹੁਣ ਤੁਹਾਨੂੰ ਸਾਰੀਆਂ ਸਪੀਸੀਜ਼ ਹੈਗੀਆਂ ਬਟਰਫਲਾਈ ਐਗ ਲੇਇੰਗ ਦੀਆਂ, ਇਹਦੇ ਵਿੱਚ ਤੁਸੀਂ ਦੇਖੋ ਆ ਦੋ ਐਗਸ ਲੇ ਕੀਤੇ ਗਏ ਆ, ਇਹਦੇ ਵਿੱਚ ਇੱਥੇ ਬਟਰਫਲਾਈ ਇੱਕ ਲੇ ਕੇਲਾ ਕਰਦੀ ਆ, ਇਹਦੇ ਵਿੱਚ ਇੱਥੇ ਇੱਕ ਐਗ ਪਿਆ ਆ। ਆਹ ਇੱਕ ਬਲੇਡ ਆਫ ਗਰਾਸ ਹੈਗਾ ਜਿਹਦੇ ਉੱਤੇ ਨੰਬਰ ਆਫ ਐਗਸ ਜ਼ਿਆਦਾ ਲੇ ਕੀਤੇ ਗਏ ਹੈਗੇ ਆ। ਸੋ ਇਸੇ ਤਰ੍ਹਾਂ ਜਿਹੜੇ ਮੌਥਸ ਹੈਗੇ ਆ ਉਹਨਾਂ ਦੀ ਜਿਹੜੀ ਮੀਟਿੰਗ ਹੈਗੀ ਆ ਦੈਟ ਆਲਸੋ ਟੇਕਸ ਫਰੋਮ ਐਂਡ ਟੂ ਐਂਡ। ਆਹ ਮੌਥ ਜਿਹੜਾ ਹੈਗਾ ਤੁਸੀਂ ਆਮ ਕਿਤੇ ਘਰਾਂ ਦੇ ਵਿੱਚ ਦੇਖੋਗੇ ਤੁਹਾਨੂੰ ਮਿਲ ਜਾਏਗਾ, ਇਹਨੂੰ ਜਿਹੜਾ ਹੈਗਾ ਇਹਨਾਂ ਦੀ ਐਂਡ ਟੂ ਐਂਡ ਮੀਟਿੰਗ ਹੁੰਦੀ ਹੈਗੀ ਆ। ਆਹ ਬਟਰਫਲਾਈਜ਼ ਦੇ ਐਗਸ ਹੈਗੇ ਆ, ਆਹ ਥੱਲੇ ਦੇ ਐਗਸ ਹੈਗੇ ਆ। ਇਹ ਬਟਰਫਲਾਈ ਦਾ ਐਗ ਦੇਖੋ, ਇਹਦਾ ਸਟਰਕਚਰ ਦੇਖੋ, ਇਹਦਾ ਸਟਰਕਚਰ ਦੇਖੋ, ਇਹ ਸਪਿੰਡਲ ਸ਼ੇਪ ਆ, ਇਹ ਸਲਾਈਟਲੀ ਸਪਿੰਡਲ ਸ਼ੇਪ ਆ, ਆਹ ਰਾਊਂਡਡ ਆ, ਆਹ ਗਲੋਬੂਲਰ ਆ, ਇਹਦੇ ਵਿੱਚ ਆਹ ਜਿਹੜੇ ਬਾਹਰ ਥਰੈਡ ਲਾਈਕ ਸਟਰਕਚਰ ਆ ਰਹੇ ਹੈਗੇ ਆ। ਇਹ ਜਿਹੜੇ ਬੰਦੇ ਐਕਸਪਰਟ ਹੁੰਦੇ ਹੈਗੇ ਆ, ਜਦੋਂ ਉਹਨਾਂ ਨੂੰ ਥੋੜੀ ਬਹੁਤੀ ਫੈਮਿਲੀਅਰ ਹੋ ਜਾਂਦੇ ਆ, ਉਹ ਐਗ ਨੂੰ ਦੇਖ ਕੇ ਹੀ ਦੇਖ ਲੈਂਦੇ ਆ ਕਿ ਇਹ ਐਗ ਜਿਹੜਾ ਆ ਫਲਾਨੀ ਫੈਮਿਲੀ ਦਾ ਹੋਏਗਾ। ਇਹ ਤਾਂ ਨਹੀਂ ਹੁੰਦਾ ਵੀ ਸਪੀਸੀਜ਼ ਨੂੰ ਆਈਡੈਂਟੀਫਾਈ ਕਰ ਲੈਣਗੇ, ਬਟ ਉਹ ਫੈਮਿਲੀ ਬਾਈ ਐਂਡ ਲਾਰਜ ਜਿੱਦਾਂ ਇੱਕ ਪਹਿਲਾ ਅਸੈਸਮੈਂਟ ਹੁੰਦੀ ਹੈਗੀ ਆ। ਬਾਕੀ ਆਹ ਜਿੰਨੇ ਵੀ ਐਗਸ ਹੈਗੇ ਆ ਇਹ ਜਦੋਂ ਆਪਾਂ ਇਲੈਕਟ੍ਰੋਨ ਮਾਈਕਰੋਸਕੋਪੀ ਦੇਖਦੇ ਹੈਗੇ ਆ, ਉਹ ਇੰਨੇ ਐਗਸ ਦੇ ਜਿਹੜੇ ਸਟਰਕਚਰ ਹੈਗੇ ਆ ਇੱਦਾਂ ਇੱਦਾਂ ਦੇ ਕਰਕੇ ਜਿਹੜੀ ਉਹਨਾਂ ਦੀ ਐਗ ਸ਼ੈਲ ਹੈਗੀ ਆ ਉਹ ਇਸ ਤਰ੍ਹਾਂ ਦੀ ਦਿਸਦੀ ਹੈਗੀ ਆ। ਅੱਛਾ ਅਗੇਨ ਇਹ ਵੀ ਇਲੈਕਟ੍ਰੋਨ ਮਾਈਕਰੋਸਕੋਪੀ ਦੀ ਹੈਗੀ ਆ, ਡਿਟੇਲ ਦੇ ਨਾਲ ਹੈਗੀ ਆ। ਜਦੋਂ ਤੁਸੀਂ ਡਿਟੇਲ ਚ ਦੇਖਦੇ ਹੈਗੇ ਆ ਤਾਂ ਉਹਨਾਂ ਦੀ ਜਿਹੜੀ ਐਗ ਸ਼ੈਲ ਆ ਉਹ ਇਸ ਤਰ੍ਹਾਂ ਦੀ ਲੱਗਦੀ ਆ। ਇਹ ਹੈਗੇ ਲਾਰਵੇ, ਜਿਹੜੇ ਲਾਰਵਾ ਹੈਗਾ ਆ ਬਟਰਫਲਾਈ ਤੇ ਮੌਥ ਦੀ ਸਟੇਜ ਦੇ ਵਿੱਚ ਇੱਕੋ ਹੀ ਸਟੇਜ ਹੁੰਦੀ ਹੈ ਜਿਹੜੀ ਫੀਡਿੰਗ ਸਟੇਜ ਆ, ਉਹ ਹੈਗੀ ਆ ਲਾਰਵਾ। ਜਿਹੜਾ ਐਗ ਆ ਉਹਦਾ ਤਾਂ ਚਲੋ ਉਹਨੇ ਤਾਂ ਕੀ ਫੀਡ ਕਰਨਾ, ਲਾਰਵਾ ਇਜ਼ ਦੀ ਫੀਡਿੰਗ ਸਟੇਜ। ਉਸ ਤੋਂ ਬਾਅਦ ਜਿਹੜਾ ਇਹ ਲਾਰਵੇ ਬਟਰਫਲਾਈ ਤੇ ਮੌਥ ਦੇ, ਇਹਨਾਂ ਦੇ ਹਮੇਸ਼ਾ ਤਿੰਨ ਹੁੰਦੇ ਹੈਗੇ ਆ, ਹੈਡ ਹੁੰਦਾ, ਹੈਡ ਤੋਂ ਬਾਅਦ ਤਿੰਨ ਸੈਗਮੈਂਟਸ ਹੁੰਦੀਆਂ, ਤਿੰਨਾਂ ਸੈਗਮੈਂਟਸ ਉੱਤੇ ਲੈਗਸ ਹੁੰਦੀਆਂ। ਉਹਤੋਂ ਬਾਅਦ ਥੋਰਿਕਸ ਉਹਨੂੰ ਕਹਿੰਦੇ ਆ, ਥੋਰਿਕਸ ਤੋਂ ਬਾਅਦ ਫਿਰ 10 ਅਬਡੋਮੀਨਲ ਲੈਗਸ ਹੁੰਦੀਆਂ। ਕਦੇ ਵੀ ਤੁਸੀਂ ਫੀਲਡ ਦੇ ਵਿੱਚ ਜਾਵੋ, ਤੀਜੀ ਚੌਥੀ ਪੰਜਵੀਂ ਛੇਵੀਂ ਤੇ ਲਾਸਟ ਅਬਡੋਮੀਨਲ ਸੈਗਮੈਂਟ, ਉਹਨਾਂ ਦੇ ਵਿੱਚ ਇਹ ਪੇਅਰ ਆਫ ਲੈਗਸ ਪ੍ਰੈਜੈਂਟ ਹੁੰਦਾ। ਜਿੰਨੇ ਵੀ ਇਨਸੈਕਟ ਹੈਗੇ ਆ ਦੁਨੀਆਂ ਭਰ ਦੇ, ਜੇਕਰ ਤੁਹਾਨੂੰ ਇੱਦਾਂ ਦਾ ਲਾਰਵਾ ਮਿਲਦਾ ਜਿਹਦੇ ਵਿੱਚ 5 ਪੇਅਰਸ ਆਫ ਲੈਗਸ ਹੈਗੇ ਆ ਅਬਡੋਮਨ ਤੇ, ਦੈਟ ਇਜ਼ ਦੀ ਮੌਥ ਔਰ ਦੀ ਬਟਰਫਲਾਈ ਲਾਰਵਾ। ਸੋ ਦੈਟ ਯੂ ਕੈਨ ਆਈਡੈਂਟੀਫਾਈ ਦੇਅਰ। ਇਹ ਵੀ ਜਿਹੜੇ ਹੈਗੇ ਆ ਇਹ ਕੁਛ ਇੱਕ ਫੋਟੋਗ੍ਰਾਫੀ ਬਹੁਤ ਪੁਰਾਣੀ ਆ, ਅੱਜ ਕੱਲ੍ਹ ਤਾਂ ਉਦੋਂ ਬਹੁਤ ਪਿਕਸਲ ਘੱਟ ਹੁੰਦੇ ਸੀਗੇ, ਅੱਜ ਕੱਲ੍ਹ ਤਾਂ ਹੁਣ ਬਹੁਤ ਮੋਬਾਈਲ ਨਾਲ ਹੀ ਅੱਛੀ ਅੱਛੀ ਫੋਟੋ ਆ ਜਾਂਦੀਆਂ। ਇਹ ਲਾਰਵਾ ਜਿਹੜਾ ਹੈਗਾ ਇਹ ਫੀਡਿੰਗ ਬਿਹੇਵੀਅਰ ਹੈਗਾ ਵੀ ਪੱਤੇ ਕਿੱਦਾਂ ਖਾ ਰਿਹਾ ਹੈਗਾ। ਅੱਜ ਉਦੋਂ ਬਾਅਦ ਤੁਸੀਂ ਕਈ ਵਾਰੀ ਦੇਖੋਗੇ ਕਈਆਂ ਪੱਤਿਆਂ ਨੂੰ ਮਤਲਬ ਮਾਰਜਨ ਤੋਂ ਖਾਤਾ ਹੁੰਦਾ, ਕਈਆਂ ਪੱਤਿਆਂ ਦੇ ਵਿੱਚ ਜਾਲੀ ਜਿਹੀ ਬਣੀ ਪਈ ਹੁੰਦੀ ਹੈਗੀ ਆ, ਜਿੱਦਾਂ ਆਹ ਜਾਲੀ ਜਿਹੀ ਆ। ਸੋ ਇਹ ਫੀਡਿੰਗ ਬਿਹੇਵੀਅਰ ਵੀ ਮੌਥ ਦਾ ਜਿਹੜਾ ਹੁੰਦਾ ਤੇ ਬਟਰਫਲਾਈ ਦਾ ਡਿਫਰੈਂਟ ਡਿਫਰੈਂਟ ਹੁੰਦਾ। ਇਹ ਹੈਗੇ ਆ ਪਿਊਪੇ, ਆਹ ਪਿਊਪਾ ਇੱਥੇ ਅਟੈਚ ਹੋਇਆ, ਇਹਨੂੰ ਪਡੰਕਲ ਕਹਿੰਦੇ ਹੈਗੇ ਆ। ਇਹ ਵੀ ਪਿਊਪਾ ਹੈਗਾ, ਪਿਊਪਾ ਜਿਹੜਾ ਹੈਗਾ ਦੈਟ ਇਜ਼ ਦੀ ਨੋਨ ਫੀਡਿੰਗ ਸਟੇਜ ਆਫ ਦੀ ਬਟਰਫਲਾਈ ਔਰ ਦੀ ਮੌਥ। ਪਿਊਪਾ ਇਹ ਡਾਇਆਪੋਜ਼ ਕਰ ਜਾਂਦਾ, ਅਰੈਸਟ ਕਰਦਾ, ਲਿਵਿੰਗ ਹੁੰਦਾ, ਪਰ ਇਹਦੇ ਵਿੱਚ ਉਸ ਵੇਲੇ ਔਰਗਨ ਡਿਵੈਲਪਮੈਂਟ ਹੁੰਦੀ ਹੈਗੀ ਆ, ਇਹਦੇ ਵਿੱਚ ਵਿੰਗਸ ਬਣ ਗਏ, ਇਹਦੇ ਸਿਸਟਮ ਬਣ ਗਏ। ਸੋ ਦੀਸ ਆਰ ਦੀ ਪਿਊਪੀ। ਇਸੇ ਤਰ੍ਹਾਂ ਹੀ ਆਹ ਜਿਹੜੇ ਪਿਊਪੇ ਹੈਗੇ ਆ, ਆਹ ਲੰਬਾ ਜਿਹਾ ਪਿਊਪਾ ਆ, ਜਿੱਦਾਂ ਇਹ ਮਤਲਬ ਇਹ ਪਿਊਪਾ ਆ, ਲੱਗੂਗਾ ਕਿ ਜਿੱਦਾਂ ਇਹ ਛੱਡੀ ਜੀ ਹੁੰਦੀ ਆ, ਇਹ ਵੀ ਪਿਊਪਾ ਆ, ਇਹ ਵੀ ਪਿਊਪਾ ਆ। ਸੋ ਇਹ ਪਿਊਪੇ ਜਿੰਨੇ ਵੀ ਤਰ੍ਹਾਂ ਦੇ ਹੈਗੇ ਆ, ਦੇ ਆਰ ਆਫ ਡਿਫਰੈਂਟ ਸ਼ੇਪ ਐਂਡ ਡਿਫਰੈਂਟ ਸਾਈਜ਼ਸ। ਸੋ ਆਹ ਵੀ ਇੱਕ ਪਿਊਪਾ, ਆਹ ਦੇਖੋ ਆਹ ਪਿਊਪਾ ਸੀ, ਆਹ ਪਿਊਪੇ ਦੇ ਵਿੱਚੋਂ ਬਟਰਫਲਾਈ ਹਾਲੇ ਤਾਜ਼ੀ ਬਾਹਰ ਨਿਕਲ ਕੇ ਆਈ ਆ। ਇਹ ਇੱਕ ਪਾਸਿਓ ਇਹ ਕੇਸ ਤੋੜ ਲੈਂਦੀ ਆ ਆਪਣੇ ਹੈੱਡ ਦੇ ਨਾਲ, ਐਂਡ ਦੈਟ ਕਮਸ ਆਊਟ ਆਫ ਦਿਸ ਯੂ ਸੀ। ਇਹ ਬਟਰਫਲਾਈ ਦੈਟ ਹੈਜ਼ ਇਮੀਡੀਏਟਲੀ ਯੂ ਸੀ ਇਮਰਜਡ। ਇਹ ਮੈਂ ਘਰ ਸਟੱਡੀ ਕੀਤੀ ਸੀਗੀ ਇੱਕ, ਤੇ ਜਿਹਦੇ ਵਿੱਚੋਂ ਮਤਲਬ ਉਹਨਾਂ ਦੇ ਵਿੱਚੋਂ ਇਹ ਉਸੇ ਵੇਲੇ ਯੂ ਕੈਨ ਹੈਵ ਦੀ ਫੋਟੋਗ੍ਰਾਫਸ। ਬਾਕੀ ਆਹ ਬਾਕੀ ਫੋਟੋਗ੍ਰਾਫੀ ਬਹੁਤ ਹੀ ਅੱਛੀ ਨਹੀਂ ਗੀ, ਪਰ ਇਹ ਹੈਗਾ ਕਿ ਵੀ ਇਹ ਲਾਰਵੀ ਆਫ ਮੌਥਸ ਹੈਗੇ ਆ, ਆਹ ਪਿਊਪੀ ਆਫ ਮੌਥਸ ਹੈਗੇ ਆ। ਡਿਫਰੈਂਟ ਡਿਫਰੈਂਟ, ਤੁਹਾਨੂੰ ਸਿਰਫ ਇਹਦੇ ਤੋਂ ਇੰਨਾ ਕੁ ਜੱਜਮੈਂਟ ਹੋ ਸਕਦੀ ਆ ਕਿ ਸ਼ੇਪ ਆਫ ਦੀ ਲਾਰਵੀ ਐਂਡ ਦੀ ਸ਼ੇਪ ਆਫ ਦੀ ਪਿਊਪੀ ਵਿਦ ਇਨ ਸਪੀਸੀਜ਼ ਜਿਹੜੀ ਹੈਗੀ ਆ ਬੜੀ ਵੇਰੀਏਬਲ ਹੈਗੀ ਆ। ਇਹ ਵੀ ਫੀਲਡ ਫੋਟੋਗ੍ਰਾਫੀ ਹੈਗੀ ਆ, ਤੇ ਲਾਰਵੇ ਜਿਹੜੇ ਹੈਗੇ ਆ ਦੇ ਆਰ ਸ਼ੋਨ ਫੀਡਿੰਗ ਔਨ ਡਿਫਰੈਂਟ ਹੋਸਟ ਪਲਾਂਟਸ। ਇਸੇ ਤਰ੍ਹਾਂ ਆਹ ਲਾਰਵੇ ਜਿੱਦਾਂ ਮੈਂ ਤੁਹਾਨੂੰ ਦੱਸਿਆ, ਲਾਰਵੇ ਜਿਹੜੇ ਖਾਂਦੇ ਆ ਕਈ ਵਾਰੀ ਬਾਰਡਰ ਤੋਂ ਖਾਂਦੇ ਆ, ਆ ਜਿੰਨਾ ਖਾ ਖਾ ਕੇ ਆ ਕਾਲੀਆਂ ਕਾਲੀਆਂ ਆਹ ਹੈਗੀਆਂ ਉਹ ਖਾਈ ਜਾਂਦੇ ਆ। ਦਿਸ ਇਜ਼ ਦੀ ਫੀਕਲ ਮੈਟਰ ਜਿਹੜਾ ਹੈਗਾ ਆ, ਨਾਲ ਦੀ ਨਾਲ ਜਿਹੜੇ ਹੈਗੇ ਆ ਫੀਕਲ ਮੈਟਰ ਜਿਹੜਾ ਉਹਨਾਂ ਦਾ ਬਾਹਰ ਆਈ ਜਾਂਦਾ।
बटरफ्लाई गार्डन बटरफ्लाई पार्किंग जी बटरफ्लाई गार्डनिंग बटरफ्लाई फार्मिंग आप दो लफ यूज करते हैं जी बटरफ्लाई गार्डन सब तो पहले इंडिया बंगलौर च बनिया अपने चंडीगढ़ नेड़े इतने बनिया हैगा ये कुछ एक स्पीशीज मैं गया देखिया फोटोग्राफी की पॉलीनेट कर दया आट्रक्चर देखोगे ना आ लंबा जहा आ बाकी लंबी लंबी थोड़ी लत्त आ आ लंबा जहा इन टंग कहते हैं पर टैक्निकली इट इज कॉल्ड प्रोबोसिस ये जरा प्रोबोसिस है कोई भी फ्लावर होगा दैट इज यूसी पेनीट्रेटेड डीप इन टू द फ्लावर वो जो फ्लावर के जी बटरफ्लाई हैगी जो फूल हैगा दैट इज नैक्टर जो नैक्टर सक कर दी है तो पोलन ये लग जाते हैं जो एक फ्लावर तो दूजे फ्लावर से जाएगी वो जी पोलन हैगा उधर ला उधर जाऊगा दैट इज कॉल्ड द पोलीनेशन आ देखो आ है इसे तरह ही आ लंबी लंबी लत्त आ पर बड़ा लंबा प्रोबोसिस टंग होंगी हैगी जी ओद जाती हैगी फ्लावर के आ करोला जोड़ा बनया हों इस तरह जी स्पीशीज है दे आर यूसी जस्ट चंडीगढ़ के काम कॉमन स्पीशीज है विच आर दे आर इन दी बटरफ्लाई पार्क इन चंडीगढ़ उस बाद आ जी चीज है दिस इज वेरी इंपॉर्टेंट मैं बस पांच सात मिनट होर लाँगा दिस इज वेरी बोर तो नहीं हो रहे कोई हैलो हैलो ओके ये जी चीज हैगी बटरफ्लाई बिहेवियर है जो शो करने की कोशिश की है तुम देखा होगा कि भी बटरफ्लाई जीडिया है कई बार किसी तरह बैठिया होंगे और कई बार किसी तरह बैठिया होंगे बटरफ्लाईज जिदा आपां नूं सर्दियों के धुप सेकण की आदत होंगी है जिहड़ियां बटरफ्लाईज है इन्हों भी धुप सेकण की आदत होंगी है इन्हों धुप सेकण की आदत क्यों होंगी है क्योंकि जिहड़ियां बटरफ्लाईज है यह एक्सोथर्मल होंदियां इन्हां कोल्ड ब्लडड एनीमल्स होंगे इन्हों अपने हीट चाहिए होंगी है वैन दे हैव टू फ्लाई सो जिहड़ियां तुसीं अज या कल बटरफ्लाई देखोगे कोई बटरफ्लाई बिल्कुल बैंग स्प्रैड करके बहदियाँ कोई उच्चे करके बहदियाँ कोई टेढ़े करके बहदियाँ ये बटरफ्लाईज जुड़िया होंगे एक्टोथर्मस कहते हैं एक्टोथर्मस मीनस दैट दे हैव टू रिलाई ऑन एक्सटरनल सोर्स ऑफ बॉडी हीट जिनी देर इन्होंने बॉडी हीट नहीं होएगी उन्नी देर फ्लाई नहीं कर सकते तो इन्हों मिनीम 55 डिग्री सेंटीग्रेड फॉरन हीट यानी 13-14 डिग्री सेंटीग्रेड चाहिए जो बटरफ्लाई जी है दैट इज ऑन दी विंग्स अदरवाइज जी बटरफ्लाई नहीं फ्लाई करेगी एंड द ऑप्टिमम जो टेंपरेचर है दैट आई हैव गिवन यू 85 डिग्री फारेनहाइट और से 27 और 28 डिग्री सेंटीग्रेड तुसी कई बार जो डिफरेंट बटरफ्लाईज देखिया होंगे उन्होंने उत्ते काले काले या ब्राउन या डार्क स्पॉट्स होंगे है वो जो डार्क स्पॉट्स होंगे है जी सोलर एनर्जी पैंती हैगी डार्क स्पॉट्स जोड़े है दे अबजॉर्ब मोर एनर्जी जिनी एनर्जी अबजॉर्ब करते हैं उन्नी हीट जनरेट होंगी है और वो एनर्जी जी है बटरफ्लाई यूज करती हैगी उस वेले अपने फ्लाई करने वास्ते बटरफ्लाई तुम देखो हम बिल्कुल फ्लैट आ अप्रैसड बास्किंग इन्हों ना दिते हुआ अप्रैसड बास्किंग इना बिल्कुल फ्लैट सरफेस हैगी पत्थर के उत्ते बैठी है ये जी हीट हैगी थल्यों भी लेंदी है पत्थर गर्म आ उपरों भी लेंदे आ जो आह काला काला पोर्शन हैगा एंड दैट यू सी हीट इज अबजॉर्ब बाई दीज पोर्शन दैट इज कॉल्ड द अप्रैसड टाइप दैन आ देखो जी बटरफ्लाई है डोरसल ये थल्यों लेंदी सी वेंट्रल ये सारी डोरसल साइड तो है ये डोरसल साइड पत्तियां ते बैठी आ पत्तियां नूं टच नहीं करती पर यू सी ये जिन्हें भी यह स्पॉट है दैट अबजॉर्ब हीट थ्रू दिस दैन आ बटरफ्लाई तुम देखो साइड तो विंग करके बैठी आ जो स्पॉट है ये इथों की हीट अबजॉर्ब करती है ये साइड से तुम कहोगे कि फ्लैट क्यों नहीं बैठी क्योंकि ये हीट लै ही सकती होगी इफ इट कैन मेनटेन दिस टाइप ऑफ पोस्चर आ देखो ये पोस्चर किस तरह का है इस तरह जेडे है दिस इज कॉल द लेटरल बिल्कुल लेटरल साइड जिनी भी बॉडी हैगी विंग्स आर अपराइट एंड लेटरल एंड बॉडी बास्किंग आदि बॉडी है आदि विंग्स है हूँ यह थले दिस इज द वेंट्रल साइड ऑफ द विंग्स ये इधरले पास्यों जी है हीट अबजॉर्ब करती है सो दैन ए बटरफ्लाई अगेन ए फ्लैट सरफेस से है सो ये एक स्पैशल बिहेवियर है दैट वी कॉल एज द मड पडलिंग बिहेवियर मड मतलब जिते तुम समझते हैं पडल जो बटरफ्लाईज है मॉप्स है दे डिपेंड अपॉन नैक्टर एज द फूड पर कई बार जटरफ्लाईज है जिस तरह
ਡੰਗ ਹੈ, ਐਨੀਮਲ ਐਕਸਕ੍ਰੀਟਾ ਆ, ਉਸ ਤਰ੍ਹਾਂ ਫਿਰ ਇਹਨਾਂ ਦਾ ਜਿਹੜਾ ਆਪਣਾ ਯੂਰੀਨ ਹੈ ਤੇ ਉਸ ਤੋਂ ਬਾਅਦ ਯੂਰੀਨ ਹੈ, ਉਸ ਤੋਂ ਬਾਅਦ ਕੋਈ ਐਸ਼ਸ ਹੈ, ਕੋਈ ਸੋਪ ਹੈ, ਕੋਈ ਕੋਈ ਬਲੱਡ ਰੋਟ ਕੇ ਹੈਗੇ ਆ, ਕਿਤੇ ਰੋਟਨ ਫਰੂਟਸ ਹੈਗੇ ਆ, ਉਹ ਜਿਹੜੀਆਂ ਬਟਰਫਲਾਈਜ਼ ਹੈਗੀਆਂ ਉਹਨਾਂ ਦੇ ਵਿੱਚੋਂ ਆਪਣੇ ਨਿਊਟ੍ਰੀਐਂਟਸ ਲੈਂਦੀਆਂ ਹੈਗੀਆਂ। ਸੋ ਇਹ ਇੱਕ ਸਪੈਸ਼ਲ ਬਿਹੇਵੀਅਰ ਹੈਗਾ ਦੈਟ ਵੀ ਕਾਲ ਐਜ਼ ਦੀ ਮੱਡ ਪਡਲਿੰਗ ਬਿਹੇਵੀਅਰ। ਇੰਡੀਆ ਦੇ ਵਿੱਚ ਬਹੁਤ ਘੱਟ ਰਿਸਰਚ ਹੋਈ ਹੈਗੀ ਆ ਮੱਡ ਪਡਲਿੰਗ ਬਿਹੇਵੀਅਰ ਦੇ ਉੱਤੇ। ਕਈ ਬਟਰਫਲਾਈਜ਼ ਹੋਣਗੀਆਂ ਜਿਹੜੀਆਂ ਮੱਡ ਤੇ ਹੋਣਗੀਆਂ, ਕਈ ਡੰਗ ਤੇ ਹੋਣਗੀਆਂ, ਕਈ ਇੱਥੇ ਬਲੱਡ ਸੋਕ ਕੱਪੜੇ ਹੋਣਗੇ ਉੱਥੇ ਹੋਣਗੀਆਂ। ਉਸ ਤੋਂ ਬਾਅਦ ਰਹਿ ਜਾਂਦੀ ਹੈ ਆਈਡੈਂਟੀਫਿਕੇਸ਼ਨ। ਹੁਣ ਜੇਕਰ ਤੁਸੀਂ ਇਹ ਦੇਖੋਗੇ ਸਾਰੀਆਂ ਸਪੀਸੀਜ਼ ਤੁਹਾਨੂੰ ਇਹ ਲੱਗਦੀਆਂ ਹੋਣਗੀਆਂ ਵੀ ਇਹ ਸਾਰੇ ਇੱਕੋ ਜਿਹੇ ਮੌਤ ਆ। ਆਹ ਜਿੰਨੇ ਵੀ ਹੈਗੇ ਆ ਇਹ ਬਾਰਡਰ ਸਾਰਿਆਂ ਤੇ ਬਣਿਆ ਆ, ਟਰਾਂਸਪੇਰੈਂਟ ਵਿੰਗਸ ਹੈਗੇ ਆ। ਕੋਈ ਵੀ ਜਿਹੜਾ ਲੇਮੈਨ ਹੋਏਗਾ ਉਹ ਕਹੂਗਾ ਵੀ ਇਹ ਇੱਕੋ ਹੀ ਸਪੀਸੀਜ਼ ਹੈ, ਸਾਰੇ ਇੱਕੋ ਜਿਹੇ ਲੱਗਦੇ ਆ। ਇਹ ਸਾਰੇ ਇੱਕੋ ਜਿਹੇ ਨਹੀਂ, ਇਹ 39 ਸਪੀਸੀਜ਼ ਹੈਗੇ ਆ। ਜਦੋਂ ਏਦਾਂ ਦੀ ਸਿਚੁਏਸ਼ਨ ਆ ਜਾਂਦੀ ਆ ਕਿ ਵੀ ਆਪਾਂ ਨੂੰ ਕੋਈ ਐਕਸਟਰਨਲ ਕਰੈਕਟਰ ਨਹੀਂ ਲੱਭਦੇ ਆਈਡੈਂਟੀਫਿਕੇਸ਼ਨ ਕਰਨ ਤੇ, ਤਾਂ ਫਿਰ ਆਪਾਂ ਉਹਨਾਂ ਦਾ ਜੈਨੀਟੇਲੀਆ ਸਟੱਡੀ ਕਰਦੇ ਹਾਂ, ਮੇਲ ਫੀਮੇਲ ਜੈਨੀਟੇਲੀਆ। ਉਹ ਜਿਹੜਾ ਜੈਨੀਟੇਲੀਆ ਕਿਉਂ ਸਟੱਡੀ ਕਰਦੇ ਹੈਗੇ, ਦੈਟ ਇਜ਼ ਦੀ ਮੋਸਟ ਇਵੋਲਵਡ ਪਾਰਟ। ਹੁਣ ਜਿੱਦਾਂ ਤੁਸੀਂ ਆਹ ਫੀਮੇਲ ਜੈਨੀਟੇਲੀਆ ਆ, ਆਹ ਦੋ ਹੁੱਕਾਂ ਦੇਖੋ ਆਹ ਕਿੱਦਾਂ ਦੀਆਂ, ਆਹ ਦੋ ਹੁੱਕਾਂ ਕਿੱਦਾਂ ਦੀਆਂ, ਆਹ ਦੋ ਹੁੱਕਾਂ ਕਿੱਦਾਂ ਦੀਆਂ, ਇੱਦਾਂ ਕਰਕੇ ਫਿਰ ਜਿਹੜਾ ਇਹ ਫਾਈਨਲ ਆਈਡੈਂਟੀਫਿਕੇਸ਼ਨ ਜਿਹੜੀ ਹੈਗੀ ਆ ਉਹ ਅਸੀਂ ਰੀਪ੍ਰੋਡਕਟਿਵ ਆਰਗਨਸ ਤੋਂ ਕਰਦੇ ਹੈਗੇ ਹਾਂ, ਜਦੋਂ ਆਪਾਂ ਨੂੰ ਐਕਸਟਰਨਲ ਕਰੈਕਟਰਸ ਨਹੀਂ ਮਿਲਦੇ। ਇਹ ਸਿਰਫ ਇੱਕੋ ਸਲਾਈਡ ਤੁਹਾਨੂੰ ਲਿਆਂਦੀ ਹੈਗੀ ਆ ਕਿ ਕਈ ਵਾਰੀ ਇਹਨਾਂ ਨੂੰ ਆਪਾਂ ਕਹਿੰਦੇ ਹਾਂ ਸਪੀਸੀਜ਼ ਕੰਪਲੈਕਸ। ਬਾਕੀ ਆਪਣੇ ਇੰਡੀਆ ਦਾ ਇੱਕ ਸ਼ਡਿਊਲ ਹੈ ਇੰਡੀਅਨ ਵਾਈਲਡ ਲਾਈਫ ਪ੍ਰੋਟੈਕਸ਼ਨ ਐਕਟ, ਉਹਦੇ ਵਿੱਚ ਨੰਬਰ ਆਫ ਬਟਰਫਲਾਈਜ਼ ਜਿੱਦਾਂ ਪਹਿਲਾ 4 ਪਾਰਟ ਆ ਸ਼ਡਿਊਲ ਦੇ, ਉਹਦੇ ਵਿੱਚ 126, ਦੂਜੇ 'ਚ 304 ਤੇ 19, ਇਹ ਉਹਨਾਂ ਨੂੰ ਕਿਹਾ ਆ ਕਿ ਇਹ ਸਪੀਸੀਜ਼ ਜਿਹੜੀਆਂ ਹੈਗੀਆਂ ਦੇ ਆਰ ਥਰੈਟਨਡ ਜਿਹੜੀਆਂ। ਹੁਣ ਇਹ ਵੀ ਚੀਜ਼ ਕਨਫਰਮ ਕਰਨ ਵਾਲੀ ਹੈਗੀ ਆ ਵੀ ਕੀ ਵਾਕਿਆ ਹੀ ਇਹ ਥਰੈਟਨਡ ਹੈਗੀਆਂ, ਉਹ ਆਪਾਂ ਤਾਂ ਕਰ ਸਕਦੇ ਹੈਗੇ ਹਾਂ ਵੀ ਜੇਕਰ ਸਰਵੇ ਹੋਵੇ ਤਾਂ। ਆਹ ਸਲਾਈਡ ਬੜੀ ਇੰਪੋਰਟੈਂਟ ਹੈਗੀ ਆ, ਜਿਹੜਾ ਆਪਣਾ ਟੋਪਿਕ ਜਿੱਥੋਂ ਆਪਾਂ ਸ਼ੁਰੂ ਕੀਤਾ ਸੀਗਾ ਕਿ ਵੀ ਆਰ ਦੀ ਸਲਿਊਸ਼ਨ, ਜਿਹੜਾ ਨੇਚਰ ਦਾ ਕਹਿੰਦੇ ਸੀ ਕਿ ਵੀ ਆਰ ਦੀ ਸਲਿਊਸ਼ਨ। ਵੀ ਆਰ ਦੀ ਸਲਿਊਸ਼ਨ ਤਾਂ ਹੈਗਾ ਕਿ ਵੀ ਇੱਕ ਪਾਸੇ ਮੈਨ ਆ ਔਰ ਇੱਕ ਪਾਸੇ ਕੁਦਰਤ ਆ। ਜਿਹੜੀ ਨੇਚਰ ਹੈਗੀ ਆ, ਆਮ ਤੌਰ ਤੇ ਆਪਾਂ ਇਹ ਕਹਿੰਦੇ ਹੈਗੇ ਹਾਂ ਕਿ ਨੇਚਰ ਦੇ ਵਿੱਚ ਜਿਹੜੀਆਂ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਦੇ ਟੇਕ ਪਲੇਸ ਇਨ ਏ ਵੈਰੀ ਆਰਡਰਲੀ ਫੈਸ਼ਨ। ਜਿਹੜਾ ਮੈਨ ਹੈਗਾ ਆ, ਮੈਨ ਇਜ਼ ਦੀ ਮੋਸਟ ਸੈਲਫਿਸ਼ ਸਪੀਸੀ। ਮੈਨ ਹਾਲੇ ਸਮਝਦਾ ਕਿ ਜੀ ਮੈਂ ਨੇਚਰ ਨੂੰ ਅੰਡਰਸਟੈਂਡ ਕਰ ਰਿਹਾ, ਬਾਕੀ ਲਾਈਫ ਬੜੀ ਫਾਸਟ ਤੇ ਮਟੀਰੀਅਲਿਸਟਿਕ ਹੋ ਗਈ, ਇੰਪੋਰਟੈਂਸ ਆਫ ਐਨੀਮਲਸ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਹੋ ਗਈ। ਉਸ ਤੋਂ ਬਾਅਦ ਜਿਹੜੀ ਮੈਕਸੀਮਮ ਯੂਜ਼ ਆਫ ਰਿਸੋਰਸਿਸ, ਬਾਇਓ ਰਿਸੋਰਸਿਸ ਜਿੰਨੇ ਹੈਗੇ ਆ ਉਹਨਾਂ ਨੂੰ ਆਪਾਂ ਕਿੱਦਾਂ ਯੂਜ਼ ਕਰਦੇ ਹਾਂ। ਉਸ ਤੋਂ ਬਾਅਦ ਜਿਹੜੇ ਮੈਨ ਦੇ ਨੇਚਰ ਨਾਲ ਰਿਲੇਸ਼ਨ ਆ, ਆਈ ਹੈਵ ਟ੍ਰਾਈ ਟੂ ਐਕਸਪਲੇਨ ਇਟ ਕਿ ਜਿਹੜੇ ਮੈਨ ਦੇ ਨੇਚਰ ਨਾਲ ਜਾਂ ਮਦਰ ਅਰਥ ਦੇ ਨਾਲ ਰਿਲੇਸ਼ਨ ਹੈਗੇ ਆ ਉਹ ਬੜੇ ਟਰਬੂਲੈਂਟ ਆ, ਕਿਉਂਕਿ ਜਿਹੜੇ ਹਰੇਕ ਦਿਨ ਜਿਹੜੀ ਸਿਚੁਏਸ਼ਨ ਹੈਗੀ ਆ ਡਿਟੀਰੀਓਰੇਟ ਹੁੰਦੀ ਆ। ਤੁਸੀਂ ਕਹੋਗੇ ਤੂੰ ਕਿੱਦਾਂ ਕਹੇਗਾ ਵੀ ਡਿਟੀਰੀਓਰੇਟ ਹੁੰਦੀ ਆ, ਆਈ ਹੈਵ ਸ਼ੋਨ ਯੂ ਸਮ ਆਫ ਦੀ ਹੈਬੀਟੈਟਸ ਫਰੋਮ ਵੇਅਰ ਵੀ ਯੂਜ਼ ਟੂ ਕਲੈਕਟ ਦੀ ਬਟਰਫਲਾਈ ਐਂਡ ਦੇਅਰ ਆਈ ਸ਼ੋਡ ਯੂ ਕਿ ਉਹ ਜਿਹੜੇ ਇਕੋਲੋਜੀਕਲ ਡਿਜ਼ਾਸਟਰ ਕਿੰਨਾ ਹੋਇਆ ਆ। ਇਹਦੇ ਵਿੱਚ ਬੰਦੇ ਦੇ ਵਿੱਚ ਡੇਲੀ ਜਿਹੜੀ ਹੈਗੀ ਆ, ਜਿੱਦਾਂ ਹੁਣ ਕਰੋਨਾ ਆਇਆ ਆ, ਆਪਾਂ ਵੀ ਕਹਿੰਦੇ ਹੈਗੇ ਹਾਂ ਵੀ ਜੀ ਕਰੋਨਾ ਆਇਆ, ਬੰਦੇ ਨੂੰ ਡਰ ਹੀ ਲੱਗਦਾ ਰਹਿੰਦਾ, ਨਾ ਨੀਂਦ ਆਉਂਦੀ ਆ ਨਾ ਰਾਤ ਦਿਨ ਆਉਂਦਾ। ਇੱਕ ਮੈਂ ਤੁਹਾਨੂੰ ਬੜੀ ਐਗਜ਼ਾਮਪਲ ਸਾਫ਼ ਜੀ ਦਿੰਦਾ ਕਿ ਫਰਜ਼ ਕੀਤਾ 10 ਡਿਫਰੈਂਟ ਸਪੀਸੀਜ਼ ਹੈ, ਉਹਨਾਂ ਨੂੰ ਇੱਕ ਵਾਇਰਸ ਅਟੈਕ ਕਰਦਾ, ਜੇ 10 ਦੇ ਵਿੱਚੋਂ 9 ਸਪੀਸੀਜ਼ ਐਕਸਟਿੰਕਟ ਹੋ ਗਈਆਂ ਤੇ ਉਹ ਇੱਕ ਸਪੀਸੀਜ਼ ਰਹਿ ਗਈ ਤਾਂ ਵਾਇਰਸ ਉਹਦੇ ਤੇ ਅਟੈਕ ਕਰੂਗਾ। ਸੋ ਉੱਥੇ ਆਉਂਦੀ ਆ ਇੰਪੋਰਟੈਂਸ ਆਫ ਬਾਇਓਡਾਇਵਰਸਿਟੀ। ਜੇ ਤਾਂ 10 ਦੀਆਂ 10 ਰਹਿਣਗੀਆਂ ਤਾਂ ਜਿਹੜਾ ਵਾਇਰਸ ਹੈਗਾ 10 ਤੇ ਅਟੈਕ ਕਰੂਗਾ ਵੰਡ ਕੇ, ਤਾਂ ਜੇ 1 ਰਹਿ ਗਈ ਤਾਂ ਫਿਰ ਸਮਝ ਲਓ ਕਿ ਵੀ 1 ਦੇ ਉੱਤੇ ਅਟੈਕ ਹੋਏਗਾ। ਹੁਣ ਜਿਹੜੀ ਮੈਨ ਆ, ਆਪਣਾ ਇੱਕ ਬਾਕੀ ਜੇ ਬਰਡਸ ਆ, ਬਫਲੋਜ ਆ, ਹਰ ਸਪੀਸੀਜ਼ ਦਾ ਬਰੀਡਿੰਗ ਸੀਜ਼ਨ ਆ ਐਕਸੈਪਟ ਹਿਊਮਨ ਬੀਇੰਗਸ। ਸੋ ਇਹਦਾ ਕੋਈ ਬਰੀਡਿੰਗ ਸੀਜ਼ਨ ਹੈ ਨਹੀਂ ਕਰਕੇ ਦੀ ਪਾਪੂਲੇਸ਼ਨ ਇਜ਼ ਫਲਾਇੰਗ ਟੂ ਫਾਸਟ। ਇਸ ਵੇਲੇ ਆਪਾਂ 7.9 ਬਿਲੀਅਨ ਆ। ਬਾਕੀ ਜਿਹੜਾ ਹੈਗਾ ਵੀ ਆਪਣਾ ਟੋਪਿਕ ਹੈਗਾ ਕਿ ਵੀ ਆਰ ਦੀ ਸਲਿਊਸ਼ਨ, ਵੀ ਆਰ ਦੀ ਸਲਿਊਸ਼ਨ ਦੇ ਵਿੱਚ ਆਪਾਂ ਕੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬੰਦਾ ਕੋਸ਼ਿਸ਼ ਕਰ ਰਿਹਾ, ਜਿੱਦਾਂ ਹੁਣ ਕਰੋਨਾ ਆ ਗਿਆ, ਸਾਰੇ ਕਹਿੰਦੇ ਆ ਨੇਚਰ ਬਦਲਾ ਲੈ ਰਹੀ ਆ, ਬੰਦਾ ਜਿਹੜਾ ਆ ਕੋਸ਼ਿਸ਼ ਕਰ ਰਿਹਾ ਕਿ ਟ੍ਰਾਇੰਗ ਟੂ ਬੀ ਹਿਊਮੇਨ। ਹਿਊਮੇਨ ਦਾ ਮਤਲਬ ਹੈਗਾ ਬੰਦਾ ਬੰਦਾ ਬਣਨ ਦੀ ਕੋਸ਼ਿਸ਼ ਕਰ ਰਿਹਾ ਕਿ ਮੈਂ ਥੋੜ੍ਹਾ ਜਿਹਾ ਨੇਚਰ ਨਾਲ ਠੀਕ ਬਿਹੇਵ ਕਰਾਂ। ਫਿਰ ਮਤਲਬ ਵੀ ਆਰ ਟ੍ਰਾਇੰਗ ਫਾਰ ਕੰਜ਼ਰਵੇਸ਼ਨ, ਕਿ ਆਪਾਂ ਨੂੰ ਕੰਜ਼ਰਵੇਸ਼ਨ ਕਰਨੀ ਚਾਹੀਦੀ ਆ, ਆਪਾਂ ਨੂੰ ਬਾਇਓਡਾਇਵਰਸਿਟੀ ਜਿਹੜੀ ਹੈਗੀ ਵੈਪਨ ਦੇ ਤੌਰ ਤੇ ਨਹੀਂ ਯੂਜ਼ ਕਰਨੀ ਚਾਹੀਦੀ।
ਆਪਾਂ ਨੂੰ ਸਸਟੇਨੇਬਲ ਡਿਵੈਲਪਮੈਂਟ ਕਰਨੀ ਚਾਹੀਦੀ ਆ। ਬੰਦੇ ਨੂੰ ਇਸ ਵੇਲੇ ਆਪਣਾ ਖਤਰਾ ਪਿਆ ਹੈਗਾ ਕਿ ਵੀ ਜੇਕਰ ਪਹਿਲਾਂ ਇੰਨੀਆਂ ਸਪੀਸੀਜ਼ ਐਕਸਟਿੰਕਟ ਹੋ ਗਈਆਂ ਤੇ ਕੱਲ ਨੂੰ ਮੈਨ ਕੁਡ ਆਲਸੋ ਬੀ ਐਕਸਟਿੰਕਟ। ਸੋ ਜਿੰਨਾ ਵੀ ਟੈਂਪਰੇਚਰ ਰਾਈਜ਼ ਕਰ ਰਿਹਾ, ਪੋਲਰ ਆਈਸ ਜਿਹੜੀ ਮੈਲਟ ਹੋ ਰਹੀ ਹੈਗੀ ਆ, ਸੋ ਇਹ ਜਿਹੜੇ ਰਿਲੇਸ਼ਨ ਹੈਗੇ ਆ, ਮੈਨ ਇੱਕ ਜਿਹੜਾ ਹੈਗਾ ਵੀ ਆਰ ਦੀ ਸੋਲਿਊਸ਼ਨ, ਨੇਚਰ ਇਜ਼ ਦੀ ਸੋਲਿਊਸ਼ਨ। ਸੋ ਇੱਕ ਅੰਡਰਸਟੈਂਡਿੰਗ ਡਿਵੈਲਪ ਹੋਣ ਦੀ ਕੋਸ਼ਿਸ਼ ਕਰ ਰਿਹਾ ਹੈਗਾ ਮੈਨ ਤੇ ਨੇਚਰ। ਬਾਕੀ ਮੇਰਾ ਖਿਆਲ ਦਿਸ ਇਜ਼ ਦੀ ਲਾਸਟ, ਜਾਂ ਇੱਕ ਦੋ ਸਲਾਈਡਾਂ ਹੋਰ ਹੋਣਗੀਆਂ, ਥੋੜ੍ਹੇ ਜਿਹੇ ਪੇਸ਼ੈਂਸ ਰੱਖਿਓ, ਬਾਕੀ ਹਾਲੇ ਟਾਈਮ ਤਾਂ ਹੈਗਾ 5 ਵਜੇ ਤਾਈਂ ਆ। ਸੋ ਜਿਹੜੀ ਆਪਣੇ ਬੜੀਆਂ ਕਾਨਫਰੰਸਾਂ ਹੁੰਦੀਆਂ, ਜਿੱਦਾਂ ਅੱਜ ਤੁਸੀਂ ਇੰਟਰਨੈਸ਼ਨਲ ਡੇ ਮਨਾ ਰਹੇ ਹੈਗੇ ਆ, ਵਰਲਡ ਬਾਇਓਡਾਇਵਰਸਿਟੀ ਡੇ ਹੈਗਾ ਆ, ਸਭ ਤੋਂ ਪਹਿਲਾਂ 48 ਦੇ ਵਿੱਚ ਇੰਟਰਨੈਸ਼ਨਲ ਯੂਨੀਅਨ ਆਫ ਕਲਚਰ ਆਫ ਨੇਚਰ ਦੀ ਮੀਟਿੰਗ ਹੋਈ। ਉਸ ਤੋਂ ਬਾਅਦ ਸਭ ਤੋਂ ਇੰਪੋਰਟੈਂਟ ਮੀਟਿੰਗ ਹੋਈ ਸੀ 1972 ਦੇ ਵਿੱਚ। 1972 ਇੱਕ ਐਸਾ ਜੀ ਸੀ ਜਿਹੜੇ ਹਿਊਮਨ ਈਕੋਸਿਸਟਮ ਦੇ ਉੱਤੇ ਜਾਣੀ ਹੋਈ ਸੀਗੀ। ਹਿਊਮਨ ਬੰਦੇ ਨੇ ਆਪਣਾ ਆਪ ਉਦੋਂ ਸੋਚਣਾ ਸ਼ੁਰੂ ਕਰਤਾ ਕਿ ਸਮਥਿੰਗ ਇਜ਼ ਗੋਇੰਗ ਰੋਂਗ। ਸਟਾਕਹੋਮ ਦੇ ਵਿੱਚ ਮੀਟਿੰਗ ਹੋਈ ਸੀਗੀ ਤੇ ਬੜੀਆ, ਉੱਥੇ ਉਸ ਵੇਲੇ 5 ਲੇਡੀ ਪ੍ਰਾਈਮ ਮਿਨਿਸਟਰ ਸੀਗੀਆਂ ਉਸ ਵੇਲੇ। ਇਸ ਤੋਂ ਬਾਅਦ ਫਿਰ ਬ੍ਰੰਟਲੈਂਡ ਕਮਿਸ਼ਨ ਬਣਿਆ, ਉਹਦੀ ਰਿਪੋਰਟ ਬਣੀ। ਇਹ ਜਿੰਨੀਆਂ ਮੀਟਿੰਗਾਂ ਹੋਈਆਂ ਉਹਨਾਂ ਦੇ ਵਿੱਚ ਬਾਇਓਡਾਇਵਰਸਿਟੀ ਨੂੰ ਬੜੀ ਅਹਿਮੀਅਤ ਦਿੱਤੀ ਗਈ। ਰੀਓ ਡੀ ਜਨੀਰੋ 92 ਦੇ ਵਿੱਚ ਹੋਈ, ਫਿਰ 90, ਇਹਨਾਂ ਨੂੰ ਅਰਥ ਸਮਿਟਸ ਕਹਿੰਦੇ ਆ। ਸੋ ਇਹ ਸਾਰੀਆਂ ਮੀਟਿੰਗਾਂ ਜਿਹੜੀਆਂ ਹੈਗੀਆਂ ਉਹਨਾਂ ਦਾ ਮਤਲਬ ਇਹੀ ਨਿਕਲਦਾ ਸੀਗਾ ਕਿ ਵੀ ਮਤਲਬ ਇੱਕ ਐਮਫੇਸਿਸ ਆਉਂਦਾ ਸੀਗਾ ਕਿ ਦੈਟ ਵੀ ਆਰ ਨੋਟ ਟੇਕਿੰਗ ਕੇਅਰ ਆਫ ਇਕੋਲੋਜੀ, ਰਾਦਰ ਯੂ ਸੀ ਵੀ ਆਰ ਟੇਕਿੰਗ ਮੋਰ ਕੇਅਰ ਆਫ ਅਵਰ ਇਕੋਨੋਮੀ। ਸੋ ਮੈਨ ਜਿਹੜਾ ਹੈਗਾ ਹੀ ਇਜ਼ ਟਰਾਇੰਗ ਟੂ ਅੰਡਰਸਟੈਂਡ ਇਕੋਲੋਜੀ ਐਂਡ ਇਕਨੋਮਿਕਲ, ਸਾਇੰਟਿਫਿਕ, ਸਪੋਰਟਸ ਐਂਡ ਇੰਜੋਇਮੈਂਟ, ਅਸਥੈਟਿਕ, ਰਿਲੀਜੀਅਸ ਐਂਡ ਮੈਨੀ। ਹੁਣ ਆਪਾਂ ਨੂੰ ਪਤਾ ਲੱਗ ਗਿਆ ਕਿ ਸਾਨੂੰ ਬਾਇਓਡਾਇਵਰਸਿਟੀ ਤੋਂ ਬਹੁਤ ਸਾਰੇ ਬੈਨੀਫਿਟਸ ਹੈਗੇ ਆ। ਸੋ ਜੇ ਵੀ ਆਰ ਹੈਵਿੰਗ ਸੋ ਮੈਨੀ ਬੈਨੀਫਿਟਸ ਫਰੋਮ ਦੀ ਬਾਇਓਡਾਇਵਰਸਿਟੀ, ਦੈਨ ਵਾਈ ਨੋਟ ਟੂ ਕੰਜ਼ਰਵ ਇਟ। ਸੋ ਜਿਹੜੀ ਕੰਜ਼ਰਵੇਸ਼ਨ ਹੈਗੀ ਆ, ਉੱਥੇ ਆ ਕੇ ਆਪਾਂ ਫੰਬਲ ਕਰ ਜਾਂਦੇ ਹਾਂ, ਠੀਕ ਹੈ। ਕਈ ਵਾਰੀ ਆਉਂਦਾ ਕਿ ਜੇ ਆਪਣੇ ਜਨਮ ਦਿਨ ਤੇ ਦਰਖਤ ਲਾਓ, ਫਲਾਨਾ ਕਰੋ, ਐਂਡ ਦੇਰ ਇਜ਼ ਅਮੈਂਸ ਪ੍ਰੈਸ਼ਰ ਔਨ ਦੈਟ ਪਲੈਨਟ ਅਰਥ, ਮਦਰ ਅਰਥ। ਸੋ ਜਿਹੜੀ ਆਪਾਂ, ਮੈਂ ਜੇ ਅੱਜ ਜੇ ਮੈਨੂੰ ਕਹੇ ਕਿ ਕਿਤੇ ਤੁਸੀਂ ਆਪਣੀ ਇੱਕ ਸਹੁੰ ਖਾਣੀ ਆ, ਮੈਂ ਤਾਂ ਆਪਣੇ ਜਨਮ ਦਿਨ ਤੇ ਇੱਕ ਬੂਟਾ ਲਾਇਆ ਘਰ ਦੇ ਸਾਹਮਣੇ। ਮਤਲਬ ਪਲੈਜ ਪ੍ਰਪੋਜ਼ਡ ਔਨ ਵਰਲਡ ਬਾਇਓਡਾਇਵਰਸਿਟੀ ਡੇ, ਮੈਨ ਸ਼ੁੱਡ ਸਕ ਮਦਰ ਨੇਚਰ ਫਾਰ ਹਿਜ਼ ਸਰਵਾਈਵਲ ਐਂਡ ਨੋਟ ਮਿਲਕ ਹਰ ਟੂ ਦੀ ਐਕਸਟੈਂਟ ਟੂ ਕਿਲ ਹਰ। ਯਾਨੀ ਤੁਸੀਂ ਨੇਚਰ ਦੇ ਜਿਹੜੇ ਰਿਸੋਰਸਿਸ ਹੈਗੇ ਆ, ਆਪਣੀ ਸਰਵਾਈਵਲ ਲਈ ਆਪਟੀਮਮ ਜੋ ਯੂਜ਼ ਕਰੋ, ਪਰ ਨੇਚਰ ਨੂੰ ਤੁਸੀਂ ਇਸ ਤਰ੍ਹਾਂ ਨਾਲ ਡਿਸਟਰੋਏ ਕਰੋ ਕਿ ਉਹ ਖਤਮ ਹੀ ਹੋ ਜਾਏ। ਸੋ ਇਟ ਇਜ਼ ਦੀ ਇੰਪੋਰਟੈਂਟ ਟਾਈਮ ਦੈਟ ਵੈਨ ਦੀ ਬਿਹੇਵੀਅਰ ਆਫ ਦੀ ਮੈਨ ਦੈਟ ਸ਼ੁੱਡ ਚੇਂਜ, ਬਿਕੋਜ਼ ਯੂ ਸੀ ਨੇਚਰਸ ਬੈਸਟ ਜਿਹੜੀ ਗਿਫਟ ਹੈਗੀ ਆ, ਦੈਟ ਇਜ਼ ਬਾਇਓਡਾਇਵਰਸਿਟੀ, ਦੈਟ ਇਜ਼ ਟੂ ਕੰਜ਼ਰਵ ਇਟ। ਬਾਕੀ ਤੁਸੀਂ ਸਵਾਲ ਪੁੱਛ ਸਕਦੇ ਆ ਕਿ ਜੀ ਸਾਰੇ ਇਹ ਗੱਲਾਂ ਕਰੀ ਜਾਂਦੇ ਆ, ਫਾਇਦਾ ਕੀ ਹੋਇਆ? ਫਾਇਦਾ ਬਹੁਤ ਸਲੋਲੀ ਹੋ ਰਿਹਾ। ਜਦੋਂ ਇਹ 1992 ਦੀ ਮੀਟਿੰਗ ਹੋਈ ਸੀ, ਅੱਜ 38 ਸਾਲ ਹੋ ਗਿਆ ਰੀਓ ਸਮਿਟ ਤੋਂ ਬਾਅਦ, ਬਟ ਸਟਿਲ ਯੂ ਸੀ ਦੀ ਥਿੰਗਸ ਦੇ ਆਰ ਨੋਟ, ਕੰਜ਼ਰਵੇਸ਼ਨ ਮੈਜਰਸ ਜਿਹੜੇ ਚਾਹੀਦੇ ਆ ਉਸ ਹਿਸਾਬ ਦੇ ਨਾਲ ਨਹੀਂ ਹੋ ਰਹੇ, ਬਸ ਸੈਮੀਨਾਰਾਂ ਤਾਂ ਹੀ ਸੀਮਿਤ ਰਹਿ ਗਏ ਐਂਡ ਗਰਾਊਂਡ ਰਿਐਲਿਟੀ 'ਚ ਬਹੁਤ ਘੱਟ ਗਏ ਹੈਗੇ ਆ। ਦਿਸ ਇਜ਼ ਦੀ ਲਾਸਟ ਬਟ ਵਨ ਸਲਾਈਡ, ਸੇਵ ਐਂਡ ਸਟੱਡੀ ਬਟਰਫਲਾਈਜ਼ ਐਂਡ ਮੌਥ। ਆਹ ਇੰਡੀਆ ਦੀ ਲਾਰਜੈਸਟ ਬਟਰਫਲਾਈ ਆ, ਆਹ ਇੰਡੀਆ ਦਾ ਲਾਰਜੈਸਟ ਮੌਥ ਹੈ। ਦਿਸ ਇਜ਼ 19.4 ਸੈਂਟੀਮੀਟਰ, ਇਹ 24 ਸੈਂਟੀਮੀਟਰ ਹੈਗਾ। ਸੋ ਦੀਸ ਆਰ, ਉਸ ਤੋਂ ਬਾਅਦ ਆਹ ਪਿਛਲੇ ਕੁਛ ਇੱਕ ਦਿਨਾਂ ਨੂੰ ਅਪ੍ਰੈਲ 19, ਮਈ 1 ਤੇ ਮਈ 7, ਇਹ ਜਿਹੜੀਆਂ ਫੋਟੋਗ੍ਰਾਫ ਮੈਂ ਖਿੱਚੀਆਂ ਜਦੋਂ ਸਵੇਰੇ ਸੈਰ ਕਰਨ ਜਾਂਦਾ ਸੀਗਾ। ਆਹ ਬੁਲਬੁਲ ਆ, ਇਹਦੀ ਮੈਂ ਕੰਪਲੀਟ ਲਾਈਫ ਹਿਸਟਰੀ ਸਟੱਡੀ ਕੀਤੀ ਆ। ਬੁਲਬੁਲ ਦੇ ਮੂੰਹ ਦੇ ਵਿੱਚ ਮੌਥ ਆ, ਇਹ ਜਿਹੜਾ ਮਤਲਬ ਘਰ ਦੇ ਵਿੱਚ ਸਾਡੇ ਆਲ੍ਹਣਾ ਸੀ, ਉੱਥੇ ਜਿਹੜੇ ਇਹਦੇ ਯੰਗ ਵਨ ਸੀਗੇ ਉਹਨਾਂ ਵਾਸਤੇ ਫੌਲ ਫੂਡ ਲਿਜਾ ਰਹੀ ਸੀ। ਇਹ ਦੋ ਮੇਲ ਆ ਮੌਥ, ਇਹਨਾਂ ਦੇ ਵਿੱਚ ਜਿਹੜੇ ਮੌਥ ਜਿਹੜੇ ਸਾਡੇ ਮੋਰ ਹੁੰਦੇ ਆ, ਇਹਨਾਂ ਦੇ ਵਿੱਚ ਵੀ ਬੜਾ ਕੰਪੀਟੀਸ਼ਨ ਹੁੰਦਾ ਟੈਰੀਟੋਰੀਅਲ ਬਿਹੇਵੀਅਰ ਦਾ, ਵੀ ਕਿਹੜਾ ਮੇਲ ਜਿਹੜਾ ਡੋਮੀਨੇਟ ਕਰਦਾ। ਇਹ ਮਤਲਬ ਜਿਹੜੇ ਸੀਗੇ ਇਹਨਾਂ ਦੀ ਫੋਟੋਗ੍ਰਾਫੀ ਕੀਤੀ ਆ। ਆਹ ਚੱਕੀ ਰਾਹ ਜਿਹਨੂੰ ਵੁੱਡ ਪੈਕਰ ਕਹਿੰਦੇ ਆ। ਅੱਜ ਕੱਲ੍ਹ ਤੁਸੀਂ ਦੇਖੋ ਵੁੱਡ ਪੈਕਰ ਬਜਾਏ ਕਿ ਦਰਖਤਾਂ ਦੇ ਕਰੇ, ਆਹ ਲੋਹੇ ਦਾ ਜਿਹੜਾ ਹੈਗਾ ਉਹ ਡੱਬੇ ਦੇ ਵਿੱਚ ਮਾਰੀ ਜਾ ਰਿਹਾ ਚੁੰਝ, ਵੀ ਸ਼ਾਇਦ ਇਹਦੇ ਵਿੱਚੋਂ ਫੂਡ ਨਿਕਲੂਗਾ, ਠੀਕ ਹੈ ਨਾ। ਕੈਸੀ ਕਲਾ, ਮਤਲਬ ਕਲਯੁਗ ਆ ਗਿਆ। ਸੋ ਇਹ ਫੋਟੋਗ੍ਰਾਫਸ ਮੇਰੀਆਂ ਰੀਸੈਂਟ ਲਈਆਂ ਸੀਗੀਆਂ। ਬਰਡਸ ਤੇ ਬਟਰਫਲਾਈ ਜਿਹੜੀਆਂ ਹੈਗੀਆਂ ਉਹਨਾਂ ਦਾ ਰੋਲ ਬਹੁਤ ਰਿਹਾ। ਆਹ ਵੀ ਜਿਹੜੀ 19 ਮਾਰਚ ਨੂੰ ਫੋਟੋਗ੍ਰਾਫ ਜਿਹੜੀ ਸਾਡੇ ਨਾਲ ਪਾਰਕ ਆ, ਆਹ ਇੱਕ ਜਿਹੜੀ ਬਟਰਫਲਾਈ ਹੈਗੀ ਆ, ਉਹ ਜਿਹੜੇ ਮਲੇ ਹੁੰਦੇ ਹੈਗੇ ਜਿਜ਼ੀਕਸ ਉਹਨਾਂ ਤੇ ਹੈਗੀਆਂ। ਸੋ ਇੱਦਾਂ ਕਰਕੇ ਜਿਹੜਾ ਮੇਰਾ ਇਹ ਲੈਕਚਰ ਸੀਗਾ ਕਿ ਜੀ ਬਟਰਫਲਾਈ ਤੇ ਮੌਸ ਤੇ, ਮੈਂ ਤੁਹਾਨੂੰ ਡਿਫਰੈਂਟ ਡਿਫਰੈਂਟ ਇੱਕ ਬਰੋਡ ਆਈ ਵਿਊ ਜਿਹਾ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਜਿਹਦੇ ਵਿੱਚੋਂ ਰਿਸਰਚ ਵੀ ਹੋ ਜਾਏ ਤੇ
ਤੁਹਾਡੇ ਕੁਛ ਇੱਕ ਇੰਟਰਸਟ ਵੀ ਬਣ ਜਾਏ ਜੇਕਰ ਤੁਹਾਨੂੰ ਕੋਈ ਸਵਾਲ ਹੋਵੇ ਤਾਂ ਤੁਸੀਂ ਮੈਨੂੰ ਹੁਣ ਵੀ ਪੁੱਛ ਸਕਦੇ ਹਾਂ ਬਾਅਦ 'ਚ ਵੀ ਪੁੱਛ ਸਕਦੇ ਹਾਂ ਅਸੀਂ ਇੱਕ ਕਿਤਾਬ ਵੀ ਲਿਖੀ ਸੀ ਬਟਰਫਲਾਈਜ਼ ਆਫ ਨੌਰਥ ਵੈਸਟ ਇੰਡੀਆ ਤੇ ਪਰ ਉਹ ਬਹੁਤ ਸਾਰੀ ਜਿਹੜੀਆਂ ਚੀਜ਼ਾਂ ਹੈਗੀਆਂ ਵਾਂਸ ਯੂ ਗੈਟ ਰਿਟਾਇਰ ਤੇ ਪਬਲਿਸ਼ ਹੀ ਨਹੀਂ ਹੁੰਦੀਆਂ ਸੋ ਦਿਸ ਇਜ਼ ਦੀ ਇਹ ਇੱਕ ਟੂਰ ਤੇ ਗਏ ਸੀ ਅਸੀਂ ਹੇਮਕੁੰਟ ਸਾਹਿਬ ਨੂੰ ਬਟਰਫਲਾਈ ਮੌਸ ਕਲੈਕਸ਼ਨ ਵਾਸਤੇ ਇਹ ਮੇਰੀ ਪੁਰਾਣੀ ਫੋਟੋ ਆ ਇਹ ਦੋ ਸਾਧੂ ਸੀ ਇਹ ਜੋ ਸਾਧੂ ਸੀ ਆਹ ਸਾਧੂ ਜਿਹੜਾ ਸੀ ਇਹ ਬੜੀ ਠੰਡ ਦੇ ਵਿੱਚ ਰਹਿ ਸਕਦਾ ਸੀਗਾ ਜਦੋਂ ਵੀ ਕਿਤੇ ਕੋਈ ਬਰਫ਼ ਸਾਰੇ ਪਾਸੇ ਬਰਫ਼ ਹੀ ਬਰਫ਼ ਹੋਵੇ ਤਾਂ ਸੜਕ ਲੱਭਣੀ ਹੋਵੇ ਤਾਂ ਇਹ ਬੰਦਾ ਲੱਭ ਲੈਂਦਾ ਸੀਗਾ ਕਿ ਆਹ ਰਸਤਾ ਜਿਹੜਾ ਆ ਥੱਲੇ ਨੂੰ ਜਾਂਦਾ ਆ ਸੋ ਥੈਂਕ ਯੂ ਵੈਰੀ ਮੱਚ ਫਾਰ ਯੂਅਰ ਪੇਸ਼ੈਂਟ ਹੀਅਰਿੰਗ ਐਂਡ ਆਈ ਥਿੰਕ ਆਈ ਹੈਵ ਫਿਨਿਸ਼ਡ ਦੀ ਲੈਕਚਰ ਇਨ ਟਾਈਮ 15 ਮਿੰਟਸ ਸੋ ਥੈਂਕ ਯੂ ਵੈਰੀ ਮੱਚ ਫਾਰ ਦੀ ਆਰਗੇਨਾਈਜ਼ਰਸ ਫਾਰ ਗਿਵਿੰਗ ਮੀ ਟੂ ਸਪੀਕ ਔਨ ਦੀ ਟੋਪਿਕ ਐਂਡ ਆਈ ਹੋਪ ਯੂ ਸੀ ਆਈ ਹੈਵ ਬੀਨ ਏਬਲ ਟੂ ਜਸਟੀਫਾਈ ਦੀ ਟੋਪਿਕ ਬਟ ਸਟਿਲ ਯੂ ਸੀ one is always a student and you can always you see guide me as to how the improvements can be made further thank you very much oh I request Dr. Nilima Jarad and director general science city to share her views it's okay There is some technical issue, like I think ma'am has left the screen. Pehle jab aap queries le liye jab tak theek theek hai Sneha Bhardwaj let's move to question answer session any questions from the participant good afternoon sir this is Sneha sir I just want to ask like question ki humne baat kari conservation of butterflies in these all to I just want to ask ki agriculture mein sabse zyada damage hota hai butterflies ko moth ko क्योंकि दे आर हार्मफुल फॉर द एग्रीकल्चर तो इज देयर एनी सस्टेनेबल वे टू कंट्रोल बटरफ्लाइज एंड मोथ विदाउट डैमेजिंग एक तो यह है कि जेडे बटरफ्लाइज एंड मोथ्स हैगे आ देयर आर ओनली 3 or 4 स्पीशीज लाइक पिलियो डबोलियस दे आर द पेस्ट लेमन बटरफ्लाई हैगे आ मोस्ट ऑफ द बटरफ्लाइज यू सी दे आर नॉन पेस्ट स्पीशीज and similarly jede moths hege aa ohna de vichon jis tarah moths hege aa they are the pests of the jis tarah rice hai paddy aa us tarah sugar cane hai wheat hai is tarah karke jede moths hege aa they are more species of the moths they are the pests as compared to the butterflies there are only 3 or 4 species of the butterfly they are you see major pests then the question comes about the sustainable development and biological control Now, as far as you see, the biological control is concerned, it is a very difficult process. इधर भी ये है कि भी you have to bring together all the methods of control, integrated method of control. At one time you have to use the pesticide, at time time you have to use the biocontrol agent. Biocontrol agent की होता है कि भी जिधर मतलब उधर उसे feed कर जाए, यानी उधर उन्हें kill कर दे, जिस तरह कोई ना कोई अपने मतलब stage है. ਕੋਈ ਲਾਰਵਾ ਜਿਹੜਾ ਹੈਗਾ ਦੂਸਰੇ ਲਾਰਵੇ ਨੂੰ ਖਾ ਜਾਏ ਸੋ ਇਸ ਤਰ੍ਹਾਂ ਕਰਕੇ ਜਿਹੜੀ ਆ ਸਸਟੇਨੇਬਲ ਡਿਵੈਲਪਮੈਂਟ ਵਾਸਤੇ ਆਪਾਂ ਮਤਲਬ ਬਾਇਓਲੋਜੀਕਲ ਮੈਥਡ ਆਫ ਕੰਟਰੋਲ ਜਿਹੜਾ ਹੈਗਾ ਦੈਟ ਇਜ਼ ਮੋਰ ਪ੍ਰਮੋਟਡ ਐਜ਼ ਕੰਪੇਅਰ ਟੂ ਦੀ ਕੈਮੀਕਲ ਕੰਟਰੋਲ ਥੈਂਕ ਯੂ ਸਰ ਨੈਕਸਟ ਕੁਐਰੀ ਫਰਮ ਰਵਿੰਦਰ ਸਿੰਘ Good evening, sir. Good evening. I am Ravinder from Doaba College, Jalandhar, sir. I have a question about Indian meal moth, known as Plodia
Antela, that how to control it, because it shows a resistance to freezing when it is exposed to ambient temperatures of 18 degrees Celsius. Clodiander pangalla is the pest of, is it a stored pest or a vegetable pest? Sir, it is a stored pest. That, I think it is a stored pest. Eh? So as far as you see, stored pests are concerned, they feed inside the seed. So when the seed inside the seed, so at that time you see the control is very difficult at that stage. Yes, sir, tore hunde hai na tore. ਟੋਰੇ ਜਦੋਂ ਛੋਲਿਆ ਦਾਣੇ ਚ ਬਣ ਜਾਂਦੇ ਹੈਗੇ ਉੱਥੇ ਕੰਟਰੋਲ ਕਰਨੇ ਬੜੇ ਮੁਸ਼ਕਲ ਹੋ ਜਾਂਦੇ ਹੈਗੇ ਆ ਤੁਹਾਡਾ ਹੋਰ ਦੂਸਰਾ ਕੀ ਸਵਾਲ ਹੈ ਦੁਬਾਰਾ ਕਰੋ ਰਿਪੀਟ ਕੁਐਸਚਨ ਆਪਣਾ ਸਰ ਦ ਕੁਐਸਚਨ ਵਾਸ ਦੈਟ ਦ ਇੰਡੀਅਨ ਮੀਲ ਮੋਥ ਨੋਨ ਐਜ਼ ਕਲੋਡੀਐਂਡਰ ਪੰਕਤੇਲਾ ਹਾਊ ਟੂ ਕੰਟਰੋਲ ਇਟ ਬਿਕਾਜ਼ ਇਟ ਸ਼ੋਜ਼ ਅ ਰੈਜ਼ਿਸਟੈਂਸ ਟੂ ਫ੍ਰੀਜ਼ਿੰਗ ਬਿਕਾਜ਼ ਇਟ ਪ੍ਰੋਡਿਊਸ ਅ ਟਾਈਪ ਆਫ ਐਂਟੀ ਫ੍ਰੀਜ਼ ਦੈਟ ਅਲਾਉਸ ਇਟ ਟੂ ਸਰਵਾਈਵ ਫ੍ਰੀਜ਼ਿੰਗ ਫਾਰ ਸ਼ਾਰਟ ਪੀਰੀਅਡਸ So how to control it properly? ਦੇਖੋ ਜਿਹੜਾ ਆਪਣੇ ਕੈਮੀਕਲ ਕੰਟਰੋਲ ਹੈਗਾ ਜਦੋਂ ਆਪਣੇ ਬਹੁਤ ਸਾਰੀਆਂ ਸਪੀਸੀਜ਼ ਜਿਹੜੀਆਂ ਹੈਗੀਆਂ ਦੇ ਹੈਵ ਕਮ ਰੈਜ਼ਿਸਟੈਂਟ ਟੂ ਦੀ ਪੈਸਟੀਸਾਈਡ ਰੈਜ਼ਿਸਟੈਂਟ ਟੂ ਦੀ ਇਨਸੈਕਟੀਸਾਈਡਸ ਠੀਕ ਹੈ ਜੀ ਜਿੰਨੇ ਜਿੰਨੇ ਤੁਸੀਂ ਜ਼ਿਆਦਾ ਡੋਜ਼ ਇਨਸੈਕਟੀਸਾਈਡ ਦੀ ਵਰਤਦੇ ਹੈਗੇ ਆ ਉਹ ਇਨਸੈਕਟੀਸਾਈਡ ਉਹਨਾਂ ਦੇ ਉੱਤੇ ਕੰਮ ਨਹੀਂ ਕਰਦੇ ਕਿਉਂਕਿ ਜਿਹੜੇ ਇਨਸੈਕਟੀਸਾਈਡਸ ਵੀ ਆ ਗਾਹਾਂ ਉਹਨਾਂ ਦੀਆਂ ਵੀ ਕਈ ਕਿਸਮਾਂ ਹੈਗੀਆਂ ਸੋ ਅਲਟੀਮੇਟਲੀ ਤੁਸੀਂ ਇਹ ਯੂ ਹੈਵ ਟੂ ਚੇਂਜ ਯੂ ਸੀ ਦੀ ਇਨਸੈਕਟੀਸਾਈਡ ਔਰ ਦੀ ਪੈਸਟੀਸਾਈਡ ਜਦੋਂ ਇੱਕ ਨੂੰ ਰੈਜ਼ਿਸਟੈਂਟ ਹੋ ਜਾਂਦੇ ਆ ਉਦੋਂ ਫਿਰ ਜਿੱਦਾਂ ਹੁਣ ਕਲੋਰੋਪਾਇਰੀਫੋਸ ਹੈਗੀ ਆ ਕਲੋਰੋਪਾਇਰੀਫੋਸ ਨੂੰ ਬਹੁਤ ਸਾਰੀਆਂ ਜਿਹੜੀਆਂ ਸਪੀਸੀਜ਼ ਹੈਗੀਆਂ ਰੈਜ਼ਿਸਟੈਂਟ ਹੋ ਗਈਆਂ ਉਹ ਕੰਮ ਨਹੀਂ ਕਰਦੀ ਸੋ ਇਨ ਦੈਟ ਕੇਸ ਤੁਸੀਂ ਕਈ ਤਰ੍ਹਾਂ ਦੇ ਇਨਸੈਕਟੀਸਾਈਡ ਹੈਗੇ ਆ ਆਰਗੈਨੋ ਫਾਸਫੇਟਸ ਹੈਗੇ ਆ ਦੂਸਰੇ ਹੈਗੇ ਆ ਉਹ ਜਿੱਦਾਂ ਕੋਈ ਆਪਣਾ ਮਤਲਬ ਤੁਹਾਨੂੰ ਯੂ ਹੈਵ ਟੂ ਹੈਵ ਦੀ ਅਦਰ ਸੇ ਕੈਮੀਕਲ ਫਾਰ ਕੰਟਰੋਲ ਵੈਨ ਏ ਪਰਟੀਕੁਲਰ ਸਪੀਸੀਜ਼ ਡਿਵੈਲਪ ਰੈਜ਼ਿਸਟੈਂਸ ਟੂ ਏ other species the other you see chemical other pesticide other insecticide okay thank you sir madam aage lagde hai ji sir madam has joined on the mute hoya hai Ma'am, are we audible to you? Hello. Hello. Can you hear me? Yes. Ma'am. Okay. So, sir, very, very sorry. First of all, my apologies. I could not join on time in spite of the best of my efforts. There is a World Bank team which is in Punjab looking after some water supply and sanitation projects. And they knew that I am busy at this time, but still I was asked to speak for 5-10 minutes and those 5-10 minutes delayed me. Please apologies for that. Second time when I tried to join, my lease line just stopped. So I think it was destined to be that way. But I am extremely, extremely grateful to you ki tusi sade request nu exceed kita aur tusi sade platform te aaye. Main apne sare srotavan nu dasna chahangi ki doctor saab de naal assi bahut kam kita hai. He is a wonderful, wonderful researcher and a wonderful, wonderful person. I think we started working together in 1998. Yes. When we were trying to record the biodiversity of the Shivalik ecosystem in Punjab. We were together in the field from 1998 to 2002 or maybe 2003. And then we started working on a book. Which is still considered to be one of the most authentic books on shivaliks us vele thonu jaan ke acha lagega ki sirf char zilyan ch assi kam kita si kyunki shivalik te hi kam kar rahe sige aur unna char zilyan ch sanu 75 butterfly diyan species miliyan siyan aur 135 moth species miliyan siyan aur honestly us vele assi imagine bhi nahi kar sakde sige I'm sure ki doctor saab kar sakde honge par main at least nahi imagine kar sakdi si
कि चार जिलों च सानू इन्नियां ज्यादा स्पीशीज मिलन गया सो दैट वाज अ बिग बिग फाइंड फॉर अस एंड दैट बुक इज स्टिल वेरी वेरी रेलेवेंट फॉर ऑल ऑफ अस वी इवन ट्राइड टू मेक अ सीरी आउट ऑफ दैट विच वॉज अ सर्चेबल डाटाबेस दैट डाटाबेस इज स्टिल समवेयर इन द Punjab State Council for Science and Technology because I was working in Punjab State Council for Science and Technology at that time. It must be on the NWIS website in which we have given details ki kede zile ch kedi mili aur kedi jagah te butterfly mili ya moth mili. Aur sir tusi aaj bahut achhi achhe main thoda late join kita si par main thodi talk I'm sure ki main 20% miss kiti hai but baki di main suni it's really really it was a wonderful wonderful talk sir tusi sanu bahut sare naye facts dasse bahut sariyan gudiyan gallan dassiyan moths de bare ch kive baithde hai reproduction kive hunda hai tusi apollo butterflies de bare ch dassya I remember ki ek wari pehla vi tusi ida zikr kita siga कि ए स्पीशीज एक्सटिंक्ट मनी जा रही थी बट देन यू कुड रिकॉर्ड इट यू कुड फाइंड इट इन द हिमालयस ऑफ कोर्स बटरफ्लाइज आर फ्लाइंग फ्लावर्स और इस तरह दी टॉक्स आई होप कि बच्चों च इंटरेस्ट पैदा कर दिया है ऑन दिस एस्पेक्ट ऑफ द बायोलॉजिकल रिसोर्सेज बहुत ज्यादा बायोडाइवर्सिटी है साडे इंडिया च और ਸਾਡੇ ਲਈ ਜ਼ਰੂਰੀ ਹੈ ਕਿ ਅਸੀਂ ਇਸ ਬਾਇਓਡਾਇਵਰਸਿਟੀ ਨੂੰ ਸੰਭਾਲ ਕੇ ਰੱਖੀਏ ਆਈ ਐਮ ਸ਼ੋਰ ਕਿ ਬੱਚਿਆਂ ਦੇ ਬਹੁਤ ਸਾਰੇ ਕੁਐਸਚਨਸ ਹੈ ਔਰ ਉਹ ਹੁਣ ਕੁਝ ਹੋਰ ਵੀ ਪੁੱਛਣਾ ਚਾਹੁੰਦੇ ਸੋ ਮੈਂ ਆਪਣੀ ਵਾਣੀ ਨੂੰ ਇੱਥੇ ਵਿਰਾਮ ਦਾਂਗੀ ਔਰ ਮੈਂ ਚਾਹਾਂਗੀ ਬੱਚੇ ਆਪਣੇ ਕੁਐਸਚਨਸ ਪੁੱਛਦੇ ਰਹਿਣ ਥੈਂਕ ਯੂ ਮੈਮ ਐਨੀ ਮੋਰ ਕੁਐਸਚਨਸ ਫਰਮ ਦਾ ਪਾਰਟਿਸਪੈਂਟ ਕਿ ਤੁਸੀਂ ਚੈਟ ਬਾਕਸ ਵਿੱਚ ਵੀ ਆਪਣਾ ਕੁਐਸਚਨ ਪੁੱਛ ਸਕਦੇ ਹੋ ਜੇ ਕਿਸੇ ਨੇ ਕੋਈ ਚੈਟ ਬਾਕਸ ਦੇ ਵਿੱਚ ਟਾਈਪ ਕਰਕੇ ਕੁਐਸਚਨ ਭੇਜਣਾ ਹੈ ਤਾਂ ਉਹ ਵੀ ਭੇਜ ਸਕਦਾ ਹੈ ਪਤਾ ਨਹੀਂ ਮੈਂ ਇਸ ਵੇਲੇ ਆਨਸਰ ਕਰ ਸਕਦਾ ਕਿ ਨਹੀਂ ਪਰ ਮੈਂ ਬਾਅਦ ਚ ਮੇਰਾ ਮੇਲ ਆਈਡੀ ਜਾਂ ਦੂਸਰਾ ਤੁਸੀਂ ਦੇ ਲਓ ਵੈਸੇ ਤਾਂ ਹੁਣ ਜਦੋਂ ਆਪਾਂ ਡੇ ਮਨਾ ਰਹੇ ਹੈਗੇ ਆ ਪੈਂਡੈਮਿਕ ਕਰਕੇ ਸਾਨੂੰ ਬਣਾਉਣਾ ਪੈਂਦਾ ਨਹੀਂ ਤਾਂ ਮੇਰਾ ਤਾਂ ਜੀ ਕਰਦਾ ਕਿ ਤੁਹਾਨੂੰ ਮੈਂ ਕਿਸੇ ਟੂਰ ਤੇ ਨਾਲ ਲੈ ਜਾਂ ਤੇ ਫੀਲਡ ਦੇ ਵਿੱਚ ਦੱਸਾਂ ਕਿ ਹਾਊ ਡੂ ਯੂ ਸੀ ਦੀ ਫੀਲਡ ਜਿਹੜੇ ਹੈਗੇ ਆ ਸਿਚੁਏਸ਼ਨ ਦੇ ਆਰ ਇੰਟਾਇਰਲੀ ਡਿਫਰੈਂਟ ਜਿਸ ਤਰ੍ਹਾਂ ਮੈਡਮ ਨੇ ਗੱਲ ਕੀਤੀ ਹੈਗੀ ਆ ਸ਼ਵਾਲਿਕ ਬਟਰਫਲਾਈਜ਼ ਦੀ ਸਾਰੇ ਇੰਡੀਆ ਦੇ ਵਿੱਚ 1405 ਪਹਿਲਾਂ 1430 ਹੁਣ ਕੋਈ 1380 ਸਪੀਸੀਜ਼ ਹੈਗੀਆਂ ਸਾਡੇ ਕੋਲ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਕੋਈ 700-750 ਸਪੀਸੀਜ਼ ਜਿਹੜੀ ਆ ਉੱਥੇ ਪਈ ਹੈਗੀ ਆ ਬੜੀ ਵੈਲ ਪ੍ਰਜ਼ਰਵਡ ਕੀਤੀ ਆ ਜਿਹੜੀ ਇਹ ਕਿਤਾਬ ਸ਼ਵਾਲਿਕ ਬਟਰਫਲਾਈਜ਼ ਦੀ ਸੀਗੀ ਉਹਦੇ ਵਿੱਚੋਂ ਮੌਸ ਦਾ ਜਿਹੜਾ ਹੈਗਾ ਕੰਮ ਤੇ ਹਾਲੇ ਬਹੁਤ ਹੈਗਾ ਪਰ ਕਿਉਂਕਿ ਰਿਸਰਚ ਦਾ ਸਿਸਟਮ ਏਦਾਂ ਦਾ ਹੈਗਾ ਕਿ ਵੀ ਪ੍ਰਾਇਰਟੀ ਆਫ ਰਿਸਰਚ ਫੀਲਡ ਰਿਸਰਚ ਨੂੰ ਬਹੁਤੇ ਲੋਕੀ ਪਸੰਦ ਨਹੀਂ ਕਰਦੇ ਤੇ ਲੈਬ ਰਿਸਰਚ ਜਿਹੜੀ ਹੈਗੀ ਉਹ ਜ਼ਿਆਦਾ ਕਈ ਵਾਰੀ ਡੋਮੀਨੇਟ ਹੋ ਜਾਂਦੀ ਆ ਤੇ ਦੂਜੀ ਮਤਲਬ ਗੌਰਮੈਂਟ ਲੈਵਲ ਦੇ ਉੱਤੇ ਵੀ ਜਿੱਦਾਂ ਪਹਿਲਾਂ ਲੋਕੀ ਟੈਕਸੋਨਮੀ ਕਹਿੰਦੇ ਸੀ ਲੋਕਾਂ ਨੇ ਕਿਹਾ ਵੀ ਇਹਦਾ ਬੜਾ ਆਊਟਡੇਟਡ ਜਿਹਾ ਵਰਡ ਹੈ ਫਿਰ ਸਿਸਟਮੈਟਿਕਸ ਕਹਿਣ ਲੱਗ ਗਏ ਫਿਰ ਤਾਂ ਵੀ ਨਾ ਤਸੱਲੀ ਹੋਈ ਫਿਰ ਬਾਇਓ ਸਿਸਟਮੈਟਿਕਸ ਕਹਿਣ ਲੱਗ ਗਏ ਫਿਰ ਇੱਦਾਂ ਕਰਕੇ ਅਲਟੀਮੇਟਲੀ ਫਿਰ ਬਾਇਓਡਾਇਵਰਸਿਟੀ ਆ ਗਈ ਸੋ ਇਹ ਜਿਹੜੇ ਕੈਚ ਵਰਡ ਹੈਗੇ ਆ ਉਹ ਆਈ ਜਾਂਦੇ ਆ ਪਰ ਫਿਰ ਵੀ ਜਾਣੀ ਮੇਰੇ ਹਿਸਾਬ ਨਾਲ ਆ ਕਿ ਵੀ ਲੋਟ ਆਫ ਵਰਕ ਇਨ ਇੰਡੀਆ ਦੈਟ ਰਿਮੇਨਸ ਟੂ ਬੀ ਡਨ ਐਜ ਫਾਰ ਐਜ ਮੈਪਿੰਗ ਆਫ ਦੀ ਬਾਇਓਡਾਇਵਰਸਿਟੀ ਇਜ਼ ਕੰਸਰਨ ਜਿਹੜੀ ਸ਼ਵਾਲਿਕ ਦੀ ਕਿਤਾਬ ਦੀ ਮੈਡਮ ਗੱਲ ਕਰਦੇ ਆ ਉਹ ਸਪੀਸੀਜ਼ ਕਿਹੜੇ ਪਿੰਡ ਚੋਂ ਮਿਲੀ ਕਿਹੜਾ ਹੋਸਟ ਪਲਾਂਟ ਆ ਜਦੋਂ ਆਪਾਂ ਨੂੰ ਇਹ ਪਤਾ ਲੱਗਦਾ ਕਿ ਇਹਦਾ ਹੋਸਟ ਪਲਾਂਟ ਇਹ ਆ ਤਾਂ ਸਪੀਸੀਜ਼ ਇਹ ਆ ਤਾਂ ਨੈਚੁਰਲੀ ਕੰਜ਼ਰਵੇਸ਼ਨ ਸ਼ੁਰੂ ਹੀ ਉੱਥੋਂ ਹੁੰਦੀ ਆ ਵੀ ਆਪਾਂ ਇਹ ਪਲਾਂਟ ਨੂੰ ਬਚਾਵਾਂਗੇ ਤਾਂ ਇਹ ਸਪੀਸੀਜ਼ ਰਹੇਗੀ ਬਿਕੋਜ਼ ਆਫ ਯੂਸੀ ਦੀ ਮਿਊਚੁਅਲ ਇੰਟਰੈਕਸ਼ਨ ਸੋ ਉਹ ਕਿਤਾਬ ਹਾਲੇ ਵੀ ਮੇਰੇ ਇੱਥੇ ਸਟੱਡੀ ਰੂਮ 'ਚ ਪਈ ਹੈਗੀ ਆ ਤੇ ਦੈਟ ਇਜ਼ ਰਾਦਰ ਏ ਰੈਫਰੈਂਸ ਬੁੱਕ ਯੂਸੀ ਜਿਹੜੀ ਬਣੀ ਸੀਗੀ ਉਸ ਵੇਲੇ So it's time to wind up the program. First of all, I am thankful to Professor Rose to be with us to grace the occasion and knowledgeable talk. I am thankful to our Director General and Director Science City for their valuable guidance for the event. I am thankful to all the participants for their active participation. I am thankful to media for the coverage of the event. I am thankful to my staff members for their efforts to make this webinar such a success. There is a request to all the participants to please join us on other webinars of this series on 21st and 22nd.
Details are available on Science City website. On 21st, there is a webinar in the morning, 10 to 11, regarding the Saving the Asian Vulture by Dr. Munir Virani, a renowned raptor biologist and wildlife photographer. On 22nd, there is a morning, 10 to 11, there is a webinar on medicinal plant diversity and natural remedies for COVID by Dr. Sudhir Kumar Mahotra, a conservationist and physician consultant from Pathan. On 22nd of evening, 4 to 5:30, there is a webinar on assess and benefit sharing provisions under the Biological Diversity Act. That webinar will be decorated with number of biodiversity experts, specifically that is for the persons and industries linked with the biodiversity resources and college students of life sciences. So you all are invited. So thank you all. Dr. Rose, I would like to invite you to this webinar on ABS. I'm sure you would have a lot of comments to offer there. On 22nd, madam? On 22nd, it's a Saturday. The webinar is from 4 to 5:30. Okay, madam, I'll join there. I'll send you the link. I'll send you the link, sir. Okay, I'll join on that day, madam. So, yes. Well, I thank you sir. Madam, for giving me this opportunity. Dr. Grover, I have seen him after 10 years. We were at a lovely professional university together. And so I hope the things must have gone well as far as my lecture is concerned. Thank you very much, madam. Wonderful talk, sir. Wonderful talk. Thank you. Thanks a lot. So the pleasure is totally ours, and I'm sure the students have enjoyed your talk. I'm sure they would be fascinated to see so many butterflies and even moths. I mean, if you look at them, otherwise they appear very bland, but in your pictures they look very glamorous. Thank you so much. Okay, thank you. Sir, thank you very much. Thank you, Ji. Thank you. Thank you, sir.